सुरत की नी बरखाई गुर अमरदास की अकथ कथा है। एक जी कछ कथी न जाई सोडी सृष्ट सकल तारण को अब गुरु रामदास को मिली बढ़ाई। तू सुल्तान कहां हामिया तेरी कवन बढ़ाई। जो तू देहे सो कहा स्वामी मैं मूरख कह ना जाई। श्री राग महला महल पहला जाल मोह कास मस कर मत कागद कर सार पाओ कलम कर चित लेखारी गुर पुछ लिख बीचार लिख नाम सालाह लिख लिख अंत न पारावार। हाजरा हजूर जहरा जहूर सर्व कला भरपूर चबर छत्र तखद मालक रूहानियत दे भंडार तन तन साहिब श्री गुरु ग्रंथ साहब महाराज जी की पावन मुकद्दस हजूरी अंदर ये महासमागम की लड़ी दे विच आप नेता प्रति हाजरियां भर रहे हो। सतगुरां का बहुत तरस है, ये बहुत बख्शिश है जो सतगुरु जी आप विच वरत के ये विचारां कहण सुनण दी दात बख्श रहे ने जी। आप जिन्हें भी गुरु दरबार दे विच प्यार दे विच जुड़ के बैठे हो सत्कार नाल मनोबिरतियां करो। एकागर दिन दे सारे फुरनियां नूं रोक के एक सुचज्जी जी भावना दे विच गुर शब्द दे विच ध्यान ला के सारे असीस वजों गुरु बख्शी फतेह सांझी करो जी। आखो जी वाहिगुरु जी का खालसा वाहिगुरु जी की फतेह। 16 अंग ते श्री राग महल पहला महला और महल ये दो लफ्ज ने। गुरु ग्रंथ साहब जी की बाणी दे विच जिहड़ा महला लफ्ज आया है उहदा अर्थ शरीर है घर है और जिहड़ा ये लफ्ज महल है इहदे लल्ले नूं औंकड़ है एक वचन ये भी गुरु लई है ये भी घर लई है। सिर्फ उचारण का फर्क है अर्थां दा कोई फर्क नहीं है। एक बसंत की वार भी आउंदी है जिहदे विच महल पढ़िया जांदा है हर का नाम ध्याय कै हो हरिया भाई उहदे विच भी लफ्ज़ महल है। सो सिर्फ सुचेतता दे नाल इहनू महल पढ़ना है। जाल मोह कस मस कर इहदा विश्राम समझ लिओ। जाल मोह कस मस कर मत कागद कर सार। गुरु नानक साहब महाराज जी नूं पांडे कोल पाया काजी कोल पाया हाफिज कोल पाया पढ़न लई पिता मेहता कालू जी ने। जिस वेले पांडा कहिंदा वेले पांडा गुरु नानक साहब महाराज जी नूं वह लफ्ज़ लिखवाउंदा है कागज़ां दे उत्ते। गुरु साहब कागज़ और कलम ते शाही परां कर देंदे है ते पांडे नूं कहिंदे है कि पांडे जी तुहानूं जिहड़ी मैं गल कहण लगा वह गल जे समझ आ जाए तो असल दे विच इह मन दे कागज़ दे उत्ते लिखिया प्रवान है। पांडा कहिंदा इह किवें? कहिंदे जिन्ना चिर तक कलम ते कागज़ दे नाल कोई लिखदा ज्ञान रूपी गल्लां उहदे अंदर मैल वधदी है हौमै वधदी है ये ज्ञान ही उहदे लई औंकड़ बन जांदा है। ते पांडे जी कहिंदे फिर दसो की करिए। गुरु नानक साहब ने उस प्रथाए ये शब्द उचारिया जी सरवण करो जाल मोह घस मस कर। शाही दी विधि हुंदी है सिर शाही कज्जल वजन बोल एक रत्ती सोयना विजय सार का भांडा तामे की लकड़ी लाज वरदा दिन भी घसणी रवाल रखनी। ये गुरु ग्रंथ साहब जी के सरूपां की
ਸ਼ਾਈ ਦੀ ਵਿਧੀ ਹੈ ਜਿਹੜੀ ਪੁਰਾਤਨ ਸ਼ਾਈਆਂ ਦੇ ਨਾਲ ਇਸ ਸਰੂਪ ਤਿਆਰ ਹੋਏ ਨੇ। ਸ਼ਾਈ ਨੂੰ ਘੱਸ ਮੱਸ ਤੋਂ ਭਾਵ ਕਿ ਸ਼ਾਈ ਨੂੰ ਘੱਸ ਘੱਸ ਕੇ ਲਾਜਵਰਦਾ ਪੱਥਰ ਅਤੇ ਬੀਜੇਸਾਰ ਕੀ ਬੂਟੀ ਦੇ ਨਾਲ ਬਣਾਇਆ ਜਾਂਦਾ ਹੈ। ਗੁਰੂ ਸਾਹਿਬ ਕਹਿੰਦੇ ਇਹ ਜਿਹੜਾ ਲਾਜਵਰਦਾ ਦਾ ਪੱਥਰ ਇਹਨੂੰ ਰੱਖੋ ਪਾਸੇ ਜਿਸ ਤੋਂ ਸ਼ਾਈ ਬਣਾਉਂਦੇ ਹੋ। ਇੱਕ ਅੰਦਰ ਹੈ ਅੰਜਨ, ਅੰਜਨ ਕਹਿੰਦੇ ਕਾਲਖ ਨੂੰ, ਸੁਰਮੇ ਨੂੰ, ਕਹਿੰਦੇ ਉਹ ਹੈ ਮੈਲ, ਉਹ ਹੈ ਕਾਲਖ ਜਿਹਨੂੰ ਗੁਰੂ ਸਾਹਿਬ ਜੀ ਦੀ ਬਾਣੀ ਕਹਿੰਦੀ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸਿਆ, ਕਾਲਾ ਸਿਆ। ਕਹਿੰਦੇ ਇਹ ਵਾਲੀ ਮੈਲ ਤੋਂ ਸ਼ਾਈ ਬਣਾਓ, ਜਾਲ ਮੋਹ, ਮੋਹ ਨੂੰ ਜਾਲ ਕੇ ਘੱਸ ਮੱਸ ਕਰਕੇ ਭਾਵ ਕਿ ਨਾਮ ਸਿਮਰਨ ਕਰਕੇ ਇਹ ਸ਼ਾਈ ਬਣਾਓ। ਅੱਗੇ ਕੀ ਕਰੋ, ਕਹਿੰਦੇ ਮਤ ਕਾਗਤ ਕਰ ਸਾਰ, ਜਿਹੜੀ ਮਤ ਹੈ ਨਾ ਜਿਸ ਮਤ ਨੂੰ ਹਉਮੈ ਚਿੰਬੜ ਜਾਂਦੀ ਹੈ ਕਿ ਮੈਂ ਚਾਰ ਅੱਖਰ ਲਿਖ ਲਏ ਆ ਅਤੇ ਮੈਂ ਡਾਕਟਰੇਟ ਕਰ ਲਈ ਹੈ ਅਤੇ ਮੈਂ ਉਹ ਫਲਾਣੀ ਸਟੱਡੀਜ਼ ਕਰ ਲਈ ਹੈ, ਆਈ ਹੈਵ ਰਿਟਨ ਸੋ ਮੈਨੀ ਆਰਟੀਕਲਸ ਇਨ ਨੈਸ਼ਨਲ ਜਰਨਲਸ ਵਟ ਐਵਰ। ਦੇਖੋ ਬੁਰਾ ਕੁਛ ਨਹੀਂ ਹੈ ਪਰ ਵਿੱਚ ਹਉਮੈ ਨਹੀਂ ਹੋਣੀ ਚਾਹੀਦੀ। ਗੁਰੂ ਸਾਹਿਬ ਕਹਿੰਦੇ ਜਾਲ ਮੋਹ ਘੱਸ ਮੱਸ ਕਰ, ਮਤ ਕਾਗਤ ਕਰ ਸਾਰ, ਸਾਰ ਕਹਿੰਦੇ ਬਹੁਤ ਉੱਚ ਕੋਟੀ ਦਾ ਕਾਗਜ਼ ਬਣਾ। ਇਹਦੀ ਬਹੁਤ ਸਾਰੀ ਤੁਹਾਨੂੰ ਦੱਸਾਂਗੇ ਆਉਣ ਵਾਲੇ ਸਮੇਂ 'ਚ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਜਿਹੜਾ ਕਾਗਜ਼ ਹੈ ਪੁਰਾਤਨ ਕਿੱਥੋਂ ਬਣਿਆ। ਹਾਲਾਂਕਿ ਇਹ ਤਾੜ ਦੇ ਰੁੱਖ ਤੋਂ ਪਹਿਲਾਂ ਬਣਿਆ ਜਾਂਦਾ ਸੀ ਭਗਤਾਂ ਵੇਲੇ, ਅਤੇ ਤਾੜ ਦਾ ਇਹ ਸ਼ਬਦ ਹੈ ਤਾੜ ਅਪਵਿੱਤਰ ਕਰਮਾਨੀਆ ਰੇ, ਇਹਨੂੰ ਅਪਵਿੱਤਰ ਇਸ ਲਈ ਮੰਨਿਆ ਜਾਂਦਾ ਸੀ, ਬਿਹਾਰ ਵੱਲ ਤੁਸੀਂ ਜਾਓ ਪਟਨੇ 'ਚ ਸ਼ਰਾਬ ਨਿਕਲਦੀ ਹੈ ਤਾੜ ਦੇ ਰੁੱਖ ਤੋਂ, ਸਾਰਾ ਦਿਨ ਬੰਦੇ ਲਟਕੇ ਰਹਿੰਦੇ ਸ਼ਰਾਬ ਕੱਢਦੇ ਆ। ਪਰ ਭਗਤ ਜੀ ਕਹਿੰਦੇ ਜੇ ਉਸ ਪੱਤੇ ਉੱਤੇ ਹਰੀ ਦਾ ਨਾਮ ਲਿਖਤਾ ਜਾਏ ਤਾਂ ਉਹ ਤਾੜ ਦਾ ਪੱਤਾ ਵੀ ਸ਼ੁੱਧ ਹੋ ਜਾਂਦਾ। ਕਾਗਜ਼ ਦੀ ਕੋਈ ਅਹਿਮੀਅਤ ਨਹੀਂ ਹੈ, ਅਹਿਮੀਅਤ ਸ਼ਬਦ ਦੀ ਹੈ, ਨਾਮ ਦੀ ਹੈ ਜਿਹੜਾ ਲਿਖਿਆ ਜਾਂਦਾ। ਗੁਰੂ ਸਾਹਿਬ ਕਹਿੰਦੇ ਇਸੀ ਤਰ੍ਹਾਂ ਉੱਚ ਕੋਟੀ ਦਾ ਕਾਗਜ਼ ਬਣਾ ਆਪਣੀ ਮਤ ਨੂੰ, ਮਤ ਕਾਗਜ਼ ਕਰ ਸਾਰ, ਇਹ ਸਪਸ਼ਟ ਹੋ ਗਿਆ। ਮੋਹ ਦੀ ਕਾਲਕ ਤੋਂ ਸ਼ਾਈ ਬਣਾਓ ਅਤੇ ਮਤ ਨੂੰ ਕਾਗਜ਼ ਬਣਾਓ। ਭਾਓ ਕਲਮ ਕਰ ਚਿੱਤ ਲੇਖਾਰੀ, ਜਿਹੜਾ ਅੰਦਰ ਪਿਆਰ ਹੈ ਭਾਓ ਹੈ ਗੁਰੂ ਦੇ ਲਈ ਸ਼ਰਧਾ, ਉਹਨੂੰ ਕਲਮ ਬਣਾਓ ਅਤੇ ਚਿੱਤ ਨੂੰ ਲਿਖਾਰੀ ਬਣਾਓ, ਮਨ ਨੂੰ ਲਿਖਾਰੀ ਬਣਾਓ। ਕਿਉਂਕਿ ਮਨ ਬੜਾ ਭੱਜਦਾ, ਟਿਕ ਕੇ ਨਹੀਂ ਬਹਿੰਦਾ। ਗੁਰੂ ਨਾਨਕ ਸਾਹਿਬ ਕਹਿੰਦੇ ਮਨ ਨੂੰ ਇੱਕ ਬੈਲੈਂਸ, ਇੱਕ ਇਹੋ ਜਿਹੀ ਸੁਰਤ ਦੇ ਵਿੱਚ ਲੈ ਕੇ ਆਓ ਕਿ ਮਨ ਉਸ ਲੇਖੇ ਨੂੰ ਲਿਖੇ। ਕਿਸ ਲੇਖੇ ਨੂੰ ਲਿਖੇ? ਗੁਰੂ ਸਾਹਿਬ ਕਹਿੰਦੇ ਗੁਰਪੂਛ ਲਿਖ ਵਿਚਾਰ, ਉਸ ਮਨ ਦੇ ਉੱਤੇ ਗੁਰੂ ਦੀ ਵਿਚਾਰ ਲਿਖੀ ਜਾਏ। ਇਹ ਸਪਸ਼ਟ ਹੈ। ਜਿਸ ਤਰ੍ਹਾਂ ਕਾਰਬਨ ਪੇਪਰ ਵਰਤਿਆ ਜਾਂਦਾ ਸੀ ਪੁਰਾਣੇ ਸਮੇਂ 'ਚ, ਅੱਜ ਵੀ ਵਰਤਿਆ ਜਾਂਦਾ ਹੈ, ਕਾਗਜ਼ ਦੇ ਪਿੱਛੇ ਰੱਖ ਕੇ ਉੱਤੇ ਲਿਖਿਆ ਜਾਂਦਾ ਸੀ, ਛਪ ਜਾਂਦਾ ਸੀ, ਇਸੀ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਜਿੰਨਾ ਚਿਰ ਤੱਕ ਮਨ ਦੇ ਉੱਤੇ ਹਰੀ ਦਾ ਨਾਮ ਨਹੀਂ ਛਪੇਗਾ ਉਨਾ ਚਿਰ ਤੱਕ ਇਹ ਭਾਗ ਨਹੀਂ ਬਦਲਣਗੇ। ਭਾਗ ਮਾੜੇ ਕਰਮਾਂ ਵਾਲੇ ਰਹਿਣਗੇ। ਮਨ ਉੱਤੇ ਗੁਰੂ ਦੇ ਨਾਮ ਦੀ ਵਿਚਾਰ ਲਿਖੋ। ਅੱਗੇ ਕਹਿੰਦੇ ਲਿਖ ਨਾਮ ਸਲਾਹ ਲਿਖ, ਇੱਥੇ ਵਿਸ਼ਰਾਮ ਹੈ। ਨਾਮ ਲਿਖੋ ਪ੍ਰਭੂ ਦਾ ਅਤੇ ਸਿਫਤੋ ਸਲਾਹ ਲਿਖੋ ਮਨ ਦੇ ਉੱਤੇ। ਲਿਖ ਨਾਮ ਸਲਾਹ ਲਿਖ ਅਤੇ ਲਿਖ ਅੰਤ ਨਾ ਪਾਰਾਵਾਰ, ਇਸ ਤਰ੍ਹਾਂ ਦੇ ਪਰਵਰਦਿਗਾਰ ਦਾ ਮਨ ਦੇ ਉੱਤੇ ਲੇਖਣੀ ਲਿਖੋ ਕਿ ਇਹ ਲੇਖਣੀ, ਕਿਉਂਕਿ ਬੋਲਿਆ ਹੋਇਆ ਕਿੱਥੇ ਵੀ ਪ੍ਰਵਾਨ ਨਹੀਂ ਹੁੰਦਾ। ਅੱਜ ਜ਼ਮੀਨ ਦੇ, ਅੱਜ ਕਿਸੇ ਚੀਜ਼ ਦੇ ਜੇ ਡੀਲਿੰਗ ਹੁੰਦੀ ਹੈ ਤਾਂ ਲਿਖਤੀ ਕਾਗਜ਼ਾਂ 'ਤੇ ਹੁੰਦੀ ਹੈ, ਉਹ ਪ੍ਰੂਫ ਹੁੰਦਾ, ਉਹ ਨਾਮਾ ਹੁੰਦਾ। ਗੁਰੂ ਸਾਹਿਬ ਕਹਿੰਦੇ ਗੁਰੂ ਦਾ ਨਾਮ ਵੀ ਮਨ ਦੇ ਉੱਤੇ ਲਿਖਿਆ ਜਾਏ ਜੀ। ਬਾਬਾ ਇਹ ਲੇਖਾ ਲਿਖ ਜਾਣ, ਜਿੱਥੇ ਲੇਖਾ ਮੰਗੀ ਹੈ ਤਿੱਥੇ ਹੋਏ ਸੱਚਾ ਨਿਸ਼ਾਨ ਰਹਾਉ। ਗੁਰੂ ਸਾਹਿਬ ਕਹਿੰਦੇ ਦੁਨੀਆਂ ਦੇ ਸਾਰੇ ਲੇਖ ਮਿੱਟਣ ਵਾਲੇ ਨੇ, ਝੂਠੇ ਨੇ, ਬਾਬਾ ਮਨ ਨੂੰ ਸੰਬੋਧਿਤ ਹੋ ਕੇ ਇਹ ਲੇਖਾ ਲਿਖ ਜਾਣ। ਮਨ ਦੇ ਉੱਤੇ ਗੁਰੂ ਨਾਮ ਦਾ ਲੇਖਾ ਹੋਣਾ ਚਾਹੀਦਾ। ਜਿਹੜੀ ਚੀਜ਼ ਲਿਖੀ ਜਾਂਦੀ ਹੈ ਹਜ਼ਾਰਾਂ ਸਾਲ ਬਾਅਦ ਵੀ ਉਹਨੂੰ ਕੱਢ ਕੇ ਵੇਖ ਲਓ, ਉਹ ਫਿਰ ਚੇਤੇ ਆ ਜਾਂਦੀ ਹੈ। ਜਿਹੜੀ ਚੀਜ਼ ਮੂੰਹ ਤੋਂ ਬੋਲੀ ਗਈ ਉਹਦੀ ਕੋਈ ਵੀ ਅਹਿਮੀਅਤ ਨਹੀਂ, ਕੋਈ ਵੀ ਅਹਿਸੀਅਤ ਨਹੀਂ। ਜਿਹੜੀ ਚੀਜ਼ ਲਿਖ ਤੋ ਅੱਜ ਭੁੱਲ ਜਾਓਗੇ, ਸਾਲਾਂ ਬੱਧੀ ਉਹ ਕਾਗਜ਼ ਕੱਢ ਕੇ ਵੇਖੋਗੇ ਚੇਤਾ ਆਏਗਾ। ਇਸੀ ਤਰ੍ਹਾਂ ਮਨ ਦੇ ਉੱਤੇ ਜਿਸ ਦਿਨ ਨਾਮ ਲਿਖਿਆ ਗਿਆ, ਭਾਵੇਂ ਦੁਨੀਆਂ ਦੇ ਸਾਰੇ ਕਰਮ ਹੁੰਦੇ ਰਹਿਣ, ਦਿਨ ਦੇ ਵਿੱਚ ਜਦ ਗੁਰੂ ਕਾ ਸਿੱਖ ਰਾਤੀ ਸੌਣ ਲੱਗੇਗਾ, ਉਹਦੇ ਸਹਿਜ ਸੁਪਾਏ ਸਾਰੀ ਰਾਤ ਚਿੰਤਨ ਦੇ ਵਿੱਚ, ਚਿੱਤ ਦੇ ਵਿੱਚ, ਮਤ ਦੇ ਵਿੱਚ ਸੋਹਿਲਾ ਬਾਣੀ ਦਾ ਪਾਠ ਚੱਲੇਗਾ।
ਗੁਰੂ ਸਾਹਿਬ ਕਹਿੰਦੇ ਇਹ ਹੈ ਲਿਖਿਆ ਜਾਣਾ। ਗੁਰੂ ਉਸ ਵੇਲੇ ਵੀ ਚੇਤਾ ਆ ਜਾਏਗਾ, ਬਾਬਾ ਇਹ ਲੇਖਾ ਲਿਖ ਜਾਣ, ਜਿੱਥੇ ਲੇਖਾ ਮੰਗੀ ਹੈ ਤਿੱਥੇ ਹੋਏ ਸੱਚਾ ਨਿਸ਼ਾਨ। ਜਿੱਥੇ ਲੇਖਾ ਮੰਗਿਆ ਜਾਏਗਾ ਫਿਰ ਇਹ ਮਸਤਕ ਇਹ ਮਨ ਦੇ ਉੱਤੇ ਗੁਰੂ ਨਾਮ ਦਾ ਲੇਖੇ ਦਾ ਨਿਸ਼ਾਨ ਪੈ ਜਾਏਗਾ, ਉੱਥੇ ਫਿਰ ਕੋਈ ਵੀ ਲੇਖਾ ਨਹੀਂ ਮੰਗੇਗਾ। ਇਹ ਹੈ ਰਹਾਉ ਦੀਆਂ ਤੁਕਾਂ, ਸੈਂਟਰਲ ਆਈਡੀਆ। ਅੱਗੇ ਸ਼ਬਦ ਸਰਵਣ ਕਰੋ ਜੀ। ਜਿੱਥੇ ਮਿਲੇ ਵਡਿਆਈਆਂ ਸਦ ਖੁਸ਼ੀਆਂ ਸਦ ਚਾਉ, ਤਿੰਨ ਮੁਖ ਟਿੱਕੇ ਨਿਕਲੇ ਜਿਨ ਮਨ ਸੱਚਾ ਨਾਉ, ਕਰਮ ਮਿਲੇ ਤਾਂ ਪਾਈਐ ਨਾਹੀ ਗੱਲੀ ਵਾਉ ਦੁਆਉ। ਬਾਬਾ ਗੁਰੂ ਨਾਨਕ ਜੀ ਕਹਿੰਦੇ ਪੰਡਿਤ ਜੀ, ਜਿੱਥੇ ਮਿਲੇ ਵਡਿਆਈਆਂ ਸਦ ਖੁਸ਼ੀਆਂ ਸਦ ਚਾਉ, ਕਹਿੰਦੇ ਜਿਸ ਵੇਲੇ ਇਹ ਗੁਰੂ ਨਾਨਕ ਸਾਹਿਬ ਪਾਂਡੇ ਨੂੰ ਇਹ ਸਿੱਧੀ ਗੱਲ ਕਰਦੇ, ਕਹਿੰਦੇ ਇਹ ਸਾਰਿਆਂ ਦੇ ਸਮਝ ਆਉਣ ਵਾਲੀ ਗੱਲ ਨਹੀਂ ਹੈ। ਜਿਨ੍ਹਾਂ ਨੇ ਇੱਕ ਖਿਨ ਬੈਠ ਕੇ ਹਰੀ ਦੇ ਨਾਮ 'ਚ ਚਿੱਤ ਜੋੜ ਲਿਆ ਅਤੇ ਰੰਚਕ ਮਾਤਰ ਕਿੱਥੇ ਮਨ ਜੁੜ ਗਿਆ, ਕਹਿੰਦੇ ਉਹਨੂੰ ਫਿਰ ਨਸ਼ਾ ਹੋ ਜਾਂਦਾ। ਉਹ ਫਿਰ ਬਾਰ ਬਾਰ ਉਹੋ ਜੀ ਚੀਜ਼ ਉਹੋ ਜੀ ਅਵਸਥਾ ਨੂੰ ਲੋਚਦਾ ਕਿ ਬੈਠਾ ਅਤੇ ਉਹੋ ਜਿਹਾ ਆਨੰਦ ਆਏ, ਅਤੇ ਫਿਰ ਕਹਿੰਦੇ ਉਹਦੇ ਵਿੱਚ ਸਦ ਖੁਸ਼ੀਆਂ ਨੇ, ਉਹਦੇ ਵਿੱਚ ਸਦ ਖੁਸ਼ੀ ਹੈ। ਦੁਨੀਆਂ ਦੀ ਸਾਰੀ ਖੁਸ਼ੀਆਂ ਫਿਰ ਇੱਕ ਪਾਸੇ, ਇੱਕ ਨਾਮ ਦੇ ਵਿੱਚ ਰੰਗੀਚੀਆਂ ਦੀ ਸਦ ਖੁਸ਼ੀਆਂ ਸਦ ਚਾਓ, ਅਤੇ ਮੁੱਖ 'ਤੇ ਖੇੜਾ ਆਉਂਦਾ। ਗੁਰੂ ਸਾਹਿਬ ਕਹਿੰਦੇ ਤਿੰਨ ਮੁੱਖ ਟਿੱਕੇ ਨਿਕਲੇ ਹੈ, ਕਹਿੰਦੇ ਉਹਨਾਂ ਦੇ ਮਸਤਕ 'ਤੇ ਨਿਸ਼ਾਨ ਪੈ ਜਾਂਦੇ ਆ। ਇਹ ਉਹ ਨਿਸ਼ਾਨ ਨਹੀਂ ਜਿਹੜਾ ਨਿਸ਼ਾਨ ਨਮਾਜ਼ ਅਦਾ ਕਰਕੇ ਜਾਂ ਕੋਈ ਮੱਥੇ ਟੇਕ ਕੇ ਜ਼ਮੀਨ ਨਾਲੋਂ ਆਪਣੇ ਮੱਥੇ 'ਤੇ ਨਿਸ਼ਾਨ ਪਾ ਲੈਂਦੇ ਆ। ਗੁਰੂ ਸਾਹਿਬ ਕਹਿੰਦੇ ਉਹਨਾਂ ਦੇ ਮਸਤਕ 'ਤੇ ਨਿਸ਼ਾਨ ਜਿਹੜਾ ਪੈਂਦਾ, ਉਹ ਮਸਤਕ ਜਿਹੜੀ ਧਰਤੀ 'ਤੇ ਲੱਗਦਾ, ਕਹਿੰਦੇ ਫਿਰ ਧਰਤੀ 'ਤੇ ਨਿਸ਼ਾਨ ਲੱਗ ਜਾਂਦਾ। ਇਹ ਫਰਕ ਹੈ ਕਿ ਜਿੱਥੇ ਜਾਇਬ ਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੀ। ਕਹਿੰਦੇ ਇਹੀ ਸਿੱਖ ਦੇ ਮਸਤਕ 'ਤੇ ਟਿੱਕਾ ਲੱਗ ਜਾਂਦਾ, ਉੱਥੇ ਜਿੱਥੇ ਸਿੱਖ ਦਾ ਮਸਤਕ ਟਿੱਕ ਜਾਂਦਾ, ਕਹਿੰਦੇ ਉਸ ਧਰਤੀ 'ਤੇ ਨਿਸ਼ਾਨ ਲੱਗ ਜਾਂਦਾ। ਜਿੱਥੇ ਅੱਜ ਬਾਬਾ ਦੀਪ ਸਿੰਘ ਜੀ ਦਾ ਸਥਾਨ ਹੈ ਉਸ ਧਰਤੀ 'ਤੇ ਨਿਸ਼ਾਨ ਹੈ ਜਿੱਥੇ ਗੁਰੂ ਕੇ ਸਿੱਖਾਂ ਦੇ ਸੀਸ ਲੱਗੇ ਨੇ। ਕਹਿੰਦੇ ਇਸੇ ਤਰ੍ਹਾਂ ਬੰਦਗੀ ਵਾਲਿਆਂ ਦੇ ਮਸਤੇ 'ਤੇ ਟਿੱਕਾ, ਤਿੰਨ ਮੁੱਖ ਟਿੱਕੇ ਨਿਕਲੇ ਹੈ ਜਿਨ ਮਨ ਸੱਚਾ ਨਾਉ। ਮਨ ਦੇ ਨੰਨੇ ਨੂੰ ਸਿਹਾਰੀ ਹੈ, ਭਾਵ ਮਨ ਦੇ ਵਿੱਚ। ਇਟਸ ਨੋਟ ਅ ਸਰਫੇਸ ਆਫ ਦਾ ਓਸ਼ਨ, ਸਰਫੇਸ 'ਤੇ ਬਹੁਤ ਲਹਿਰਾਂ ਹੁੰਦੀਆਂ ਨੇ, ਸਾਗਰ ਦੇ ਤਲ 'ਤੇ ਬਹੁਤ ਉਛਾਲ ਹੁੰਦੇ ਨੇ। ਗੁਰੂ ਸਾਹਿਬ ਕਹਿੰਦੇ ਸਾਗਰ ਦੇ ਥੱਲੇ ਚਲੇ ਜਾਓ, ਡੂੰਘਿਆਈ 'ਚ ਚਲੇ ਜਾਓ, ਸੁਣ ਹੈ ਸ਼ਾਂਤ ਹੈ। ਮਨ ਦੇ ਵਿੱਚ ਵੀ ਇਹੀ ਹੈ, ਮਨ ਨੂੰ ਉੱਤੋਂ ਵੇਖਾਂਗੇ ਲਹਿਰ ਹੈਗੀਆਂ, ਬਹੁਤ ਵਿਕਾਰ ਬਹੁਤ ਫੁਰਨੇ ਨੇ, ਭੱਜੀ ਜਾਂਦਾ ਮਨ ਕਿੱਥੋਂ ਕਿੱਥੇ ਕਿੱਥੋਂ ਕਿੱਥੇ, ਬੱਦਲਾਂ ਦੇ ਬੱਦਲ ਬਣ ਜਾਂਦੇ। ਗੁਰੂ ਸਾਹਿਬ ਕਹਿੰਦੇ ਮਨ ਦੇ ਵਿੱਚ, ਕਹਿੰਦੇ ਮਨ ਦੇ ਵਿੱਚ ਸੱਚਾ ਨਾਉ ਜਦ ਇਹ ਪ੍ਰਾਪਤ ਹੋਏਗਾ, ਪਰ ਇਹ ਪ੍ਰਾਪਤ ਹੋਏਗਾ ਕਰਮ ਮਿਲੇ ਤਾਂ ਪਾਈ ਹੈ ਨਾਹੀ ਗੱਲੀ ਵਾਓ ਦਵਾਓ। ਗੱਲਾਂ ਕਰਨ ਵਾਲੇ ਬਹੁਤ ਨੇ, ਗੱਪਾਂ ਮਾਰਨ ਵਾਲੇ ਬਹੁਤ ਨੇ, ਇਹ ਤੇ ਕਮਾਈ ਦੇ ਨਾਲ ਤੇ ਕਰਮ ਦੇ ਇਹ ਦਾਅਵਾ ਨਾ ਕਰੇ ਕਿ ਮੈਂ ਧਰਤੀ 'ਤੇ ਸਰਦਾਰ ਸੀ ਜਾਂ ਮੈਂ ਧਰਤੀ 'ਤੇ ਦਰਬਾਰ ਲਗਾਉਂਦਾ ਸੀ, ਲੋਕ ਮੇਰੇ ਮੱਥੇ ਟੇਕਦੇ ਸੀ, ਮੈਨੂੰ ਪੂਜਦੇ ਸੀ, ਮੇਰੀ ਸਿਫਤ ਤੋਂ ਸਲਾਹ ਹੁੰਦੀ ਸੀ। ਗੁਰੂ ਨਾਨਕ ਸਾਹਿਬ ਕਹਿੰਦੇ ਚੇਤਾ ਰੱਖਿਓ,
लेखा ते अगे जाके होना है, अगे गया जानिए विण नावै वेकार। जिथे नाम लफ्ज आया बहुवचन है, नाम तो बिना, नाम दी बख्शिश तो बिना कहिंदे सब बेकार है, सब विकार दे फुरने है, सब बदल ने, होर कुछ भी नहीं है जी। पै तेरे डर अगला खप खप छिजे देह, नाम जिन्ना सुल्तान खान हुंदे डिठे खे। नानक उठी चलिया सब कूड़े टुटे ने। गुरु नानक साहब कहिंदे पांडे जी हिरदे विच थोड़ा जा डर लेके आओ, वो डर है पै तेरा डर अगला। अगे दा की है, आज ते ठगी कर ली, आज ते लोकां नू नर्ग स्वर्ग दा डरावा दे के चार पैसे बोझे च पाले, पर असल ते अगे नबेड़ा होना है। कीते होए दा बीजे होए बीज दा करम मिलना ही मिलना है। जे किकर बीजे ते कंडे मिलणगे, जे दाख बिजूरियां ते फिर मिठे फल मिलणगे, जे चंगा बीजे। गुरु साहब कहिंदे ए चेते रखो पै तेरे तेरा डर अगला खप खप छिजै दे। विकारां दे फुरनियां दे विच ते दित्ती हुई दात नूं विकारां विच भोगण दे नाल ए दे खपदी जा रही है, खप खप के खत्म हुंदी जा रही है। कहिंदे नाम जिना सुल्तान खान होंदे डिठे खे। कहिंदे जिस तरह कबर गरीब नूं भी अपने विच समो लैंदी है, सुल्तान खान नूं भी समो लैंदी है। कहिंदे सब नूं इक्को थां ते, कहिंदे बस ए साढ़े तीन हाथ तेरी सीमा। कहिंदे गरीब नूं भी उन्नी थां चाहीदी ते अमीर नूं भी उन्नी थां चाहीदी। कहिंदे सारी खे हो जांदे है, सब खे हो जांदे है। कहिंदे कबर दे विच कहिंदे मिट्टी हो जांदे है। नानक उठी चलिया सब कूड़े टुटे नहे। असल ने दा ते तां पता लगदा जद बंदा इत्थों तुर जांदा है। कहिंदे फिर सारे जिहड़े झूठे ने हुंदे है ना, जिहड़े लोकी कहिंदे कि बड़ी पक्की यारी बड़ी पक्की दोस्ती रिश्तेदारी, इहनूं कंडेम नहीं कर रहे मैं, इहनूं सिर्फ सच्चाई जिंदगी दा। गुरु नानक साहब जी दे शब्द तों कहिंदे उह सब खेन दे विच टुट जांदे ने जी। श्री राग महला पहला सब रस मिठे मन्ने सुने सालोणे, खट तुरसी मुख बोलना मारण नाद किए। छत्ती ही अमृत पाओ एक जा कौ नदर करे। धन धन साहिब श्री गुरु नानक साहब महाराज जिस वेले बीमार होए ने, दुनियावी लोगों नू लग्या कि बीमार हो गए, ते वैद नू बुलाया गया, वैद बुलाया, वैद की पकड़ टंडोले बाहे, भोला वैद ना जा नहीं करक कलीजी माहे। वैद जी ये हाथ दी नवज दे विच कुछ नहीं लभेगा, जिहड़ी करक है कलीजे विच है अंदर है। माता जी परेशान ने, कहिंदे कि नानक तेरे घर च बड़ा पैसा है, तेरा पिता पटवारी है, सब कुछ है, मिठे भोजन भी ने, लूणे भोजन भी ने, हर तरह के मसाले ने, हर तरह का भोजन है, घर दे विच घोड़ियां भी खड़िया ने, घर दे विच बहुत माइकी है, बहुत बहुत तरह के रंग बिरंगे कपड़े ने, चोले ने, तुसी हर तरह की खुशी नू देखो, घर दे विच सब कुछ पिया है, फिर उदासी कादी है, क्यों तुसी उदास हो? जिथे, क्योंकि जन्म साखी वाला लिखता है कि बाबा जिथे बैठा सो बैठा ही रहा है, जिथे सोवे सो सोंदा ही रहा है, सोन तो भाव नाम की बंदगी च, जिथे उचार है उचारदा रहा, जिथे जागे जागदा ही रहा। ते माता जी कहिंदे काहे दी उदासी है, घर च सब कुछ है, खाण दा है, कपड़े पहनण दा है, घोड़ियां खड़ियां ने, शस्त्र नेजे भी ने, तन दे उत्ते शस्त्र सजाओ, ए साडी खत्रियां दी रीत है, सारा कुछ है, क्यों नहीं करदे? गुरु नानक साहब जी ने माता जी नूं उचारण दे विच ए जवाब दिता, जिहड़ा शब्द है सब रस मिठे मनी है सुणिया सा लूणे। उचारण दा ध्यान रखियो जी, मनिया नहीं पढ़ना, इहनूं इहनूं मनिया, नन्ने नूं छोटी ई दी मात्रा है, सिहारी बिहारी नहीं है, बिहारी वड्डी दी मात्रा ते मनिया हो जांदा, ए मनिया है, मनिया मन दे विच मन लैणा ते सुणिया सुण लैणा, सुणिया जा चुका। उचारण दा ध्यान रखियो, जे कोई पंजाब तो प्रचारक आए, वो साडियां
personal problems, no, because this is our personal problem. My whole education is in New Delhi, Delhi de vich hai sari. Mainu pata hai sade bachiyan da sada Punjabi de naal kiho jawab vasta hai. So is karke main sidha rafta karda youngsters de naal ki eh meri bhi problem reh chuki hai jad main eh bani de ucharan wal aaya si. Eh saryan di khaas karke sade shehri bachiyan di problem hai. ਪ੍ਰੋਬਲਮ ਕੀ ਕਹੀਏ, ਇਹ ਸਹਿਜ ਸੁਭਾਅ ਪੱਕਿਆ, ਪਰ ਇਹਨੂੰ ਠੀਕ ਕਰਨਾ ਹੀ ਪਏਗਾ ਬਾਣੀ ਦੇ ਉਚਾਰਨ 'ਚ. ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਸਭ ਰਸ ਮਿੱਠੇ ਮੰਨਿਆ. ਮਾਤਾ ਜੀ ਗੱਲ ਸੁਣ, ਮੈਂ ਤੁਹਾਨੂੰ ਦੱਸਾਂ, ਘਰ ਦੇ ਵਿੱਚ ਮਿੱਠਾ ਤੇ ਹੈ, ਪਰ ਜਿਹੜਾ ਮਿੱਠਾ ਮੈਂ ਚੱਖਿਆ ਉਹ ਹੈ ਗੁਰੂ ਦੇ ਨਾਮ ਨੂੰ ਮਨ ਦੇ ਵਿੱਚ ਮੰਨਣ ਦਾ. ਕਹਿੰਦੇ ਇਹ ਮਿੱਠਾ ਆਹਾਰ ਹੈ, ਤੇ ਤੁਸੀਂ ਕਹਿੰਦੇ ਲੂਣਾ ਵੀ ਪਿਆ. ਕਹਿੰਦੇ ਮੈਂ ਦੱਸਦਾ ਲੂਣਾ ਕੀ ਹੈ. ਲੂਣਾ ਹੈ ਸੁਣਿਆ ਸਾ ਲੂਣੇ ਕਹਿੰਦੇ ਲੂਣਾ. ਕਹਿੰਦੇ ਇੱਕ ਵਾਰੀ ਨਾਮ ਨੂੰ ਸੁਣ ਲਓ, ਕਹਿੰਦੇ ਇਹ ਵੀ ਸਵਾਦ ਆ ਜਾਂਦਾ. ਸਭ ਰਸ ਮਿੱਠਾ ਮੰਨਿਆ ਸੁਣਿਆ ਸਾ ਲੂਣੇ. ਨਾਮ ਨੂੰ ਮੰਨ ਲੈਣਾ ਮਿੱਠਾ ਹੈ, ਉਸ ਨਾਮ ਨੂੰ ਸੁਣ ਲੈਣਾ ਸਾ ਲੂਣਾ ਸਵਾਦ ਦਿੰਦਾ. ਅੱਗੇ ਕਹਿੰਦੇ ਖੱਟ ਤੁਰਸੀ ਮੁੱਖ ਬੋਲਣਾ. ਤੁਸੀਂ ਕਹਿੰਦੇ ਹੋ ਖੱਟੇ ਪਦਾਰਥ ਵੀ ਨੇ. ਕਹਿੰਦੇ ਖਟਾਸ ਮੁੱਖ ਤੋਂ ਪ੍ਰਭੂ ਦਾ ਨਾਮ ਲੈ ਕੇ ਦੇਖੋ, ਇਹ ਵੀ ਚਟਪਟਾ ਸਵਾਦ ਆਉਂਦਾ ਇਹਦੇ ਵਿੱਚ ਵੀ. ਦੇਖੋ ਇਹਨੂੰ ਸਮਝਿਓ ਅੰਦਰ ਦੀ ਖੇਡ. ਗੁਰੂ ਨਾਨਕ ਸਾਹਿਬ ਖੱਟ ਤੁਰਸੀ ਮੁੱਖ ਬੋਲਣਾ, ਮੁੱਖ ਤੋਂ ਪ੍ਰਭੂ ਦਾ ਨਾਮ ਉਚਾਰਨਾ ਖੱਟੇ ਸਵਾਦ ਨੇ. ਮਾਰਨ ਨਾਦ ਕੀ ਹੈ, ਤੁਸੀਂ ਕਹਿੰਦੇ ਹੋ ਘਰ ਦੇ ਵਿੱਚ ਸਾਰੇ ਰਸੋਈ 'ਚ ਮਸਾਲੇ ਪਏ ਨੇ. ਕਹਿੰਦੇ ਮਸਾਲਿਆਂ ਦਾ ਸਿਰ ਮੋਰ ਮਸਾਲਾ. ਕਹਿੰਦੇ ਇਹ ਸ਼ਬਦ ਰਾਗ ਦੇ ਵਿੱਚ ਰਲਾ ਕੇ ਗਾਉਣਾ, ਜਿਹੜੇ ਮਸਾਲਿਆਂ ਦਾ ਸਵਾਦ ਤੁਸੀਂ ਬਾਹਰ ਦੇ ਗੱਲ ਕਰਦੇ ਹੋ, ਮਾਤਾ ਜੀ ਉਹ ਅੰਦਰੋਂ ਚੱਖ ਲਿਆ ਮੈਂ. ਇਹ ਹੈ ਅੰਦਰ ਦੀ ਖੇਡ. ਮਿੱਠਾ ਵੀ ਹੈ, ਸਾਲੂਣਾ ਵੀ ਹੈ, ਖੱਟ ਮਿੱਠਾ ਵੀ ਹੈ, ਚਟਪਟਾ ਜਿਹਨੂੰ ਕਹਿੰਦੇ ਆ, ਸਾਰੇ ਮਸਾਲੇ ਵੀ ਨੇ. ਅੱਗੇ ਗੁਰੂ ਸਾਹਿਬ ਕਹਿੰਦੇ 36 ਅੰਮ੍ਰਿਤ ਭਾਉ ਏਕ ਜਾਕੋ ਨਦਰ ਕਰੇ. ਜਿਹੜੇ ਸਵਾਦ ਆਪਾਂ ਬਾਹਰ ਭੋਜਨ ਵਿੱਚੋਂ ਪਾਲਦੇ ਹਾਂ, ਇਹ ਸਾਰੇ ਦੇ ਸਾਰੇ 36 ਅੰਮ੍ਰਿਤ ਕਹਿੰਦੇ ਇਹ ਗੁਰੂ ਦੇ ਭਾਉ ਪਿਆਰ ਦੇ ਵਿੱਚ ਹੈਗੇ. ਪਰ ਜਿਹਨੂੰ ਨਦਰ ਕਰੇਗਾ ਇਹ ਅੰਦਰੋਂ ਉਹਨੂੰ ਰਸ ਦਾ ਸਵਾਦ ਆਏਗਾ ਜੀ. ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ ਮਨ ਮਹਿ ਚਲਹਿ ਵਿਕਾਰ. ਵਾਹਿਗੁਰੂ. ਇਹ ਹੁਣ ਅਰਥ ਜਿਹੜੇ ਨੇ ਇਹਨੂੰ ਬਹੁਤ ਵਿਦਵਾਨਾਂ ਨੇ ਬੜੇ ਤਰੀਕੇ ਦੇ ਨਾਲ ਕੀਤੇ. ਵਿਸ਼ਰਾਮ ਇੱਥੇ ਹੈ, ਬਾਬਾ ਹੋਰ ਖਾਣਾ ਖੁਸ਼ੀ ਖਵਾਰ. ਇੱਕ ਵਿਦਵਾਨ ਇਹ ਵੀ ਲਿਖਦਾ ਹੋਰ, ਜੇ ਭੁੱਖ ਤੋਂ ਵੱਧ ਬੰਦਾ ਕਹੇ ਨਾ, ਜੇ ਭੁੱਖ ਢਿੱਡ ਰੱਜ ਗਿਆ, ਰੱਜੇ ਤੋਂ ਬਾਅਦ ਜੇ ਬੰਦਾ ਕਹਿੰਦਾ ਹੋਰ ਕੁਝ ਹੈ ਖਾਣ ਨੂੰ, ਗੁਰੂ ਨਾਨਕ ਸਾਹਿਬ ਕਹਿੰਦੇ ਉਹ ਖੁਆਰ ਹੈ. ਰੱਜੇ ਹੋਏ ਢਿੱਡ ਨੂੰ ਖਿਲਾਉਣਾ ਬਿਮਾਰੀ ਹੈ. ਘੱਟ ਖਾ ਕੇ ਬੰਦਾ ਕਦੀ ਬਿਮਾਰ ਨਹੀਂ ਹੁੰਦਾ, ਵੱਧ ਖਾ ਕੇ ਹਮੇਸ਼ਾ ਇਹ ਸਰੀਰ ਖੱਪਣਾ ਸ਼ੁਰੂ ਹੋ ਜਾਂਦਾ. ਰੋਟੀ ਮੇਰੀ ਕਾਟ ਕੀ ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀਆਂ ਚੋਪੜੀਆਂ ਘਣੇ ਸਹਿਣਗੇ ਦੁੱਖ. ਇਹਦਾ ਮਤਲਬ ਇਹ ਹੈ ਕਿ ਵੱਧ ਖਾਣਾ, ਹੋਰ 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 ਖਾਣਾ. ਤੇ ਕਈਆਂ ਨੂੰ ਤੇ ਰਾਤ ਨੂੰ ਮਾਂ ਦੀ ਦਾਲ ਖਾ ਕੇ ਵੀ ਬੇਈਵਾਦੀ ਹੋ ਜਾਂਦੀ ਹੈ. ਗੁਰੂ ਸਾਹਿਬ ਕਹਿੰਦੇ ਜਿਨ੍ਹਾਂ ਨੇ ਬੰਦਗੀ 'ਚ ਬਹਿਣਾ ਉਹਨਾਂ ਲਈ ਹੋਰ ਖਾਣਾ ਬਿਲਕੁਲ ਮਨਾ ਹੈ. ਇਹ ਹੈ ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ, ਸਾਬਰ ਸਿਦਕ ਸ਼ਹੀਦ ਭਰਮਪੋ ਖਰੋਵਣਾ, ਨਾ ਤਿਸ ਭੁੱਖ ਨਾ ਨੀਂਦ ਖਾਣਾ ਸੋਵਣਾ. ਹੋਰ ਖਾਣਾ ਖੁਸ਼ੀ ਖਵਾਰ, ਜਿੱਤ ਖਾਧਾ ਤਨ ਪੀੜੀਐ ਮਨ ਮਹਿ ਚਲੈ ਵਿਕਾਰ. ਮੈਂ ਤੁਹਾਨੂੰ ਦਿੱਤਾ ਇੱਕ ਜ਼ਿਕਰ ਕੀਤਾ ਸੀ ਪਿਛਲੇ ਮਹੀਨੇ, ਸਾਡੇ ਸਿੱਖ ਹੋਏ ਨੇ ਭਾਈ ਮਾਨ ਸਿੰਘ, ਉਹਨਾਂ ਦੇ ਕਵਿਤ ਸਵਈਆ. ਜਦ ਬਾਣੀ ਪੜ੍ਹਨੀ ਹੈ, ਪਾਠ ਕਰਨਾ, ਤੇ ਉਹਦੀ ਇੱਕ ਮਰਿਆਦਾ ਹੈ. ਸਭ ਤੋਂ ਪਹਿਲੀ ਮਰਿਆਦਾ ਉਹ ਲਿਖਦੇ ਹੈ, ਅੰਨ ਕੋ ਬੰਦੇਜ ਬਾਂਧ ਆਸਨ ਕੋ ਸਾਧ ਕੇਜ, ਗਾਦੀ ਨਾ ਵਿਛਾਏ ਪ੍ਰਿਅੰਗ ਹਾਥ ਨਾ ਲੀਜੀਐ. ਇਹ ਸਾਰਿਆਂ ਦੀ ਪਾਠ ਕਰਨ ਦੀ ਮਰਿਆਦਾ ਹੈ. ਪਾਠ ਕਰਨ ਵਾਲੇ ਨੂੰ ਅੰਨ ਨੂੰ ਬਹੁਤ ਬੰਦੇਜ ਕਰਨਾ ਪੈਂਦਾ. ਜੇ ਅੰਨ ਬਿਲਕੁਲ ਬੰਦੇਜ 'ਚ ਨਾ ਹੋਏ ਤੇ ਬਾਣੀ ਦੇ ਵਿੱਚ ਧਿਆਨ ਨਹੀਂ ਲੱਗੇਗਾ. ਸੱਚਾਈ ਹੈ. ਗੁਰੂ ਸਾਹਿਬ ਕਹਿੰਦੇ ਬਾਬਾ ਹੋਰ ਖਾਣਾ ਖੁਸ਼ੀ ਖਵਾਰ, ਜਿੱਤ ਖਾਧਾ ਤਨ ਪੀੜੀਐ ਮਨ ਮੈਂ ਚੱਲੈ ਵਿਕਾਰ. ਇਹ ਮਰਿਆਦਾ ਸਾਰੇ ਦੁਨਿਆਵੀ ਲੋਕਾਂ ਲਈ ਨਹੀਂ ਹੈ, ਇਹ ਸਿਰਫ ਭਗਤ ਲਈ ਮਰਿਆਦਾ ਹੈ. ਇਹ ਜਿਨ੍ਹਾਂ ਨੇ ਇਸ ਮਾਰਗ ਦੇ ਉੱਤੇ ਤੁਰਨਾ ਉਹਨਾਂ ਲਈ ਹੋਰ ਹੋਰ ਤੋਂ ਭਾਵ ਦੁਨੀਆਂ ਦੇ ਰਸ ਕਸ ਕੁਝ ਵੀ ਖਾ ਲੈਣਾ, ਆਈਦਰ ਵਾਟ ਐਵਰ, ਬਟ ਅੰਦਰ ਦਾ ਜੇ ਰਸ ਹਜੇ ਵੀ ਜ਼ੁਬਾਨ ਬਾਹਰੀ ਭੋਜਨ 'ਚ ਰੁੱਝਿਆ ਹੋਇਆ ਤੇ ਅੰਦਰ ਨਾਮ ਨਹੀਂ ਆ ਸਕਦਾ. ਪਿਛਲੇ ਸ਼ਬਦ 'ਚ ਆਪਾਂ ਪੜ੍ਹਿਆ, ਇਹ ਤੈ ਰਸ ਸਰੀਰ ਮੈਂ ਕੈ ਘਟ ਨਾਮ ਨਿਵਾਸ,
कि इन्ने रसां तो बाद ਇਹ ਨਾਮ ਕਿਵੇਂ ਵਸੇਗਾ। ਗੁਰੂ ਨਾਨਕ ਸਾਹਿਬ ਕਹਿੰਦੇ ਹੋਰ ਖਾਣਾ ਖੁਸ਼ੀ ਖਵਾਰ, ਵੱਧ ਖਾ ਲੈਣਾ ਇਹ ਖੁਸ਼ੀ ਨੂੰ ਖਵਾਰ ਕਰਦਾ, ਤਨ ਵੀ ਪੀੜਦਾ ਤੇ ਮਨ ਦੇ ਵਿੱਚ ਵਿਕਾਰ ਵੀ ਚੱਲਦੇ ਨੇ। ਰਹਾਓ ਰੱਤਾ ਪਹਿਨਣ ਮਨ ਰੱਤਾ, ਸੁਪੇ ਦੀ ਸਤ ਦਾਨ, ਨੀਲੀ ਸਿਆਹੀ ਕਦਾ ਕਰਨੀ, ਪਹਿਰਣ ਪੈਰ ਧਿਆਨ, ਕਮਰ ਬੰਦ ਸੰਤੋਖ ਕਾ, ਤਨ ਜੋ ਬਨ ਤੇਰਾ ਨਾਮ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਮਾਤਾ ਜੀ ਤੁਸੀਂ ਕਹਿੰਦੇ ਹੋ ਘਰ ਦੇ ਵਿੱਚ ਲਾਲ ਕੱਪੜੇ ਵੀ ਨੇ, ਚਿੱਟਾ ਵੀ ਪਿਆ, ਨੀਲਾ ਵੀ ਪਿਆ, ਮੈਥੋਂ ਸੁਣੋ ਰੱਤਾ ਪਹਿਨਣ ਮਨ ਰੱਤਾ। ਰੱਤਾ ਕਹਿੰਦੇ ਲਾਲ ਰੰਗ, ਤੇ ਰੱਤਾ ਕਹਿੰਦੇ ਆ ਮਨ ਰੱਤ ਜਾਣਾ, ਏਕ ਰਤੀ ਬਿਨ ਏਕ ਰਤੀ ਕੇ, ਜਿਹਨੂੰ ਆਪਾਂ ਪੜ੍ਹਦੇ ਹਾਂ ਸਵਈਏ 'ਚ, ਜਿਹਦਾ ਮਨ ਰਤਿਆ ਗਿਆ ਗੁਰੂ ਨਾਨਕ ਸਾਹਿਬ ਕਹਿੰਦੇ ਉਹ ਲਾਲ ਰੰਗ ਹੈ। ਲਾਲ ਰੰਗ ਤਿਸਕੋ ਲਗਾ ਜਿਸ ਕਹਿ ਵੱਡ ਭਾਗਾ, ਮਹਿਲਾ ਕਦੇ ਨਾ ਹੋਵੇ ਨਹਿ ਲਾਗੇ ਦਾਗਾ। ਕਹਿੰਦੇ ਰੱਤਾ ਪਹਿਨਣ ਮਨ ਰੱਤਾ, ਸੁਪੇ ਦੀ ਸੱਤ ਦਾਨ, ਮਨ ਦੇ ਵਿੱਚ ਸੱਚ ਤੇ ਦਾਨ ਵਾਲੀ ਬਿਰਤੀ ਆ ਗਈ, ਉਹ ਚਿੱਟਾ ਰੰਗ ਹੈ ਕੱਪੜਿਆਂ ਦਾ। ਅੱਗੇ ਕਹਿੰਦੇ ਨੀਲੀ ਸਿਆਹੀ ਕਦਾ ਕਰਨੀ, ਨੀਲੀ ਜਿਹੜੀ ਨੀਲਾ ਜਿਹੜਾ ਰੰਗ ਹੈ ਤੇ ਸਿਆਹੀ ਇਹ ਫਾਰਸੀ ਦਾ ਸ਼ਿਆਹ ਰੰਗ, ਕਾਲਾ ਨੀਲਾ ਤੇ ਕਾਲਾ ਕੱਪੜਾ ਹੈ ਗੁਰੂ ਦੇ ਚਰਨਾਂ ਦੇ ਵਿੱਚ ਧਿਆਨ ਲਗਾਉਣਾ। ਗੁਰੂ ਸਾਹਿਬ ਕਹਿੰਦੇ ਇਹ ਸਾਰੇ ਰੰਗ ਦੁਨੀਆਂ ਦੇ ਸਭ ਫਿੱਕੇ ਪੈ ਜਾਂਦੇ ਹੈ, ਕਹਿਣ ਤੋਂ ਭਾਵ ਜਦ ਇੱਕ ਹਰੀ ਪ੍ਰਭੂ ਦਾ ਲਾਲ ਰੰਗ ਮਨ ਨੂੰ ਚੜ੍ਹਦਾ। ਗੁਰੂ ਸਾਹਿਬ ਅੱਗੇ ਕਹਿੰਦੇ ਕਮਨ ਬੰਦ ਸੰਤੋਖ ਕਾ, ਧਨ ਜੋਬਨ ਤੇਰਾ ਨਾਮ। ਨਾਮ ਦੇ ਮਾਂ ਨੂੰ ਔਂਕੜ ਹੈ, ਨਾਉ ਯੂ ਕੈਨੋਟ ਫਾਈਂਡ ਦ ਰੀਅਲ ਮੀਨਿੰਗ ਆਫ ਦਿਸ ਤੁਕ ਇਨ ਮੋਬਿਲ ਫੋਨਸ, ਇੱਥੋਂ ਨਹੀਂ ਹੁਣ ਪਤਾ ਲੱਗ ਸਕਦਾ ਕਿ ਇਹ ਕਮਰਬੰਦ ਸੰਤੋਖ ਕੀ ਹੈ। ਸਤਿਗੁਰ ਦੀ ਬਖਸ਼ਿਸ਼ ਹੈ, ਮਾਈ ਪੀ ਐਚ ਡੀ ਟੋਪਿਕ ਵਾਜ ਦ ਕੋਨਸੈਪਟ ਆਫ ਕੰਟੈਂਟਮੈਂਟ ਇਨ ਗੁਰੂ ਗ੍ਰੰਥ ਸਾਹਿਬ, ਸਬਰ ਸੰਤੋਖ, ਇਨ ਵਿੱਚ ਆਈ ਹੈਵ ਰਿਸਰਚ ਔਨ ਦ 7th ਚੈਪਟਰ ਆਫ ਮਾਈ ਬੁੱਕ, ਔਨ ਮਾਈ ਥੀਸਿਸ, ਦ ਸਿੰਬੋਲਿਕ ਐਸਪੈਕਟ ਪਰਸਪੈਕਟਿਵ ਆਫ ਗੁਰੂ ਗ੍ਰੰਥ ਸਾਹਿਬ। ਸਿੰਬਲਸ ਕਿਹੜੇ ਨੇ? ਕਮਰਬੰਦ ਇੱਕ ਸਿੰਬਲ ਹੈ ਸੰਤੋਖ ਦਾ, ਕਮਰਕੱਸਾ ਜਿਹਨੂੰ ਆਪਾਂ ਕਹਿੰਦੇ ਹਾਂ, ਵੇਸਟ ਬੈਲਟ। ਗੁਰੂ ਸਾਹਿਬ ਕਹਿੰਦੇ ਹੈ ਇਹ ਵੇਸਟ ਬੈਲਟ ਜਿਹੜੀ ਹੈ ਇਹਨੂੰ ਤਿੰਨ ਬੰਦੇ ਪਾਉਂਦੇ ਨੇ। ਪਹਿਲਾ ਜਿਹੜੇ ਜੰਗ 'ਤੇ ਤੁਰਨ ਲੱਗਾ ਨਾ, ਉਹਨੇ ਕਮਰਕੱਸਾ ਬੰਨਣਾ, ਤਿਆਰ ਕਰਨਾ ਉਹਨੇ ਕਮਰਕੱਸੇ ਲਈ। ਜੰਗ ਖਤਮ ਹੋਣ ਤੋਂ ਬਾਅਦ ਕਮਰਕੱਸਾ ਖੁੱਲ੍ਹੇਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਨੰਦਪੁਰ ਸਾਹਿਬ ਕਮਰਕੱਸਾ ਬਣਿਆ, ਉਹ ਕਮਰਕੱਸਾ ਜਾ ਕੇ ਮਾਛੀਵਾੜੇ ਦੇ ਜੰਗਲਾਂ 'ਚ ਖੁੜਿਆ। ਆਨੰਦਪੁਰ ਸਾਹਿਬ ਦਾ ਵਿਛੋੜਾ ਵੀ ਹੋ ਗਿਆ, ਸਭ ਕੁਛ ਹੋ ਗਿਆ, ਚਮਕੌਰ ਦੀ ਗੜੀ ਦੀ ਜੰਗ ਵੀ ਹੋ ਗਈ, ਗੁਰੂ ਸਾਹਿਬ ਹਿੰਦੇ ਪੀਰ ਮਹਿਰ ਅਵਧ ਤਾੜੀ ਮਾਰ ਕੇ ਵੀ ਨਿਕਲ ਗਏ ਨੇ ਪੰਜਾਬੇ ਤੇ ਗੁਲਾਬੇ ਦੇ ਉਸ ਪਿੰਡ ਦੇ ਵਿੱਚ ਜਾ ਕੇ ਗੁਰੂ ਸਾਹਿਬ ਨੇ। ਇਹ ਕਮਰਕੱਸਾ ਇੱਕ ਯੋਧੇ ਦੀ ਨਿਸ਼ਾਨੀ ਹੈ। ਦੂਸਰਾ ਕਮਰਕੱਸਾ, ਜਿਹਨੇ ਕੋਈ ਕੰਮ ਸਿਰੇ ਚਾੜਨਾ ਹੁੰਦਾ ਉਹਨੂੰ ਕਹਿੰਦੇ ਕਿ ਹੁਣ ਕਮਰ ਕੱਸ ਲਈ ਹੈ, ਹੁਣ ਨਹੀਂ ਪਿੱਛੇ ਹਟਣਾ। ਤੀਸਰਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਿਸ ਵੇਲੇ ਪ੍ਰਚਾਰਕ ਥਾਪਦੇ ਸੀ, ਗੁਰੂ ਸਾਹਿਬ ਇੱਕ ਸੋਟਾ ਦਿੰਦੇ ਸੀ, ਕੁੱਤਕਾ ਮੋਟਾ ਸੋਟਾ, ਇੱਕ ਬਲਦ ਦਿੰਦੇ ਸੀ ਤੇ ਇੱਕ ਕਮਰਕੱਸਾ ਦਿੰਦੇ ਸੀ। ਭਾਵ ਕਿ ਬੰਦਗੀ ਕਰਨ ਵਾਲੇ ਨੂੰ ਕਮਰਕੱਸਾ ਜ਼ਰੂਰੀ ਹੈ, ਤੇ ਕਮਰਕੱਸਾ ਹੈ ਸੰਤੋਖ ਦਾ। ਸੰਤੋਖ ਕਿਵੇਂ ਹੈ ਕਿ ਜਿਵੇਂ ਕਮਰਕੱਸੇ ਨੂੰ ਗੰਢ ਲਾ ਲਈ ਜਾਏ ਤੇ ਉੱਥੋਂ ਉਹ ਹਿਲਦਾ ਨਹੀਂ ਹੈ। ਗੁਰੂ ਸਾਹਿਬ ਕਹਿੰਦੇ ਮਨ ਨੂੰ ਸੰਤੋਖ ਦੀ ਜਿਸ ਵੇਲੇ ਗੰਢ ਲੱਗ ਜਾਏ, ਪਰਮੇਸ਼ਰ ਦਿੱਤਾ ਬੰਨਾ, ਬੰਨ ਕਹਿੰਦੇ ਗੰਢ ਲੱਗ ਜਾਏ ਦੁੱਖ ਰੋਗ ਕਾ, ਕਹਿੰਦੇ ਬਾਹਰ ਦੇ ਰੰਗ ਬਾਹਰ ਦੇ ਕੱਪੜਿਆਂ ਦੇ ਦਿਖਦੇ ਪਸਾਰੇ ਕਦੀ ਬੰਦੇ ਨੂੰ ਰਜਾ ਨਹੀਂ ਸਕਦੇ, ਪਰ ਮਨ ਦੇ ਵਿੱਚ ਕਮਰਕੱਸੇ ਦੀ ਗੰਢ ਲੱਗ ਜਾਏ, ਕਮਰਬੰਦ ਸੰਤੋਖ ਕਾ, ਧਨ ਜੋਬਨ ਤੇਰਾ ਨਾਮ, ਫਿਰ ਨਾ ਧਨ ਵਾਸਤੇ ਇਹ ਮਨ ਡੋਲਿਆ ਜਾਏਗਾ ਤੇ ਨਾ ਜੋਬਨ ਤੇ ਇਹ ਮਨ ਡੁਲੇਗਾ ਜੀ। ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪੈਦੈ ਤਨ ਪੀੜੀਐ, ਮਨ ਮਹਿ ਚਲਹਿ ਵਿਕਾਰ। ਰਹਾਓ ਬਾਬਾ ਹੋਰ ਪਹਿਨਣ, ਇਹ ਹੈ ਹੋਰ ਪਹਿਨਣ ਤੋਂ ਭਾਵ ਜਿੱਥੇ ਪਹਿਨਣ ਦੀ ਮਰਿਆਦਾ ਹੈ, ਜਿਸ ਥਾਂ ਤੇ ਜੋ ਪਹਿਣ ਕੇ ਜਾਣਾ, ਜੇ ਤੁਸੀਂ ਨਹੀਂ ਪਹਿਣ ਕੇ ਆਉਂਦੇ, ਗੁਰੂ ਸਾਹਿਬ ਕਹਿੰਦੇ ਖੁਆਰ ਹੈ। ਧਰਮ ਸਥਾਨਾਂ ਤੇ ਆਉਣ ਦੀ ਮਰਿਆਦਾ ਹੈ, ਜੇ ਨਹੀਂ ਪਾਇਆ ਜਾਂਦਾ ਉਹ ਆਪ ਵੀ ਮਨ ਖੁਆਰ ਹੁੰਦਾ, ਹੋਰ ਵੀ ਮਨ। ਗੁਰੂ ਸਾਹਿਬ ਇੱਥੇ ਕਹਿੰਦੇ ਕਹਿੰਦੇ ਇਹ ਨਿਸ਼ਾਨੀ ਹੈ ਭਗਤ ਦੀ, ਉਹਦੇ ਕੋਲ ਹੋਰ ਪਹਿਨਣ ਨਹੀਂ ਹੋਏਗਾ,
ਭਾਵ ਕਿ ਅਵਸਥਾ ਤੇ ਮਰਿਆਦਾ ਤੋਂ ਬਾਹਰ ਦਾ ਨਹੀਂ ਹੋਏਗਾ, ਕਿਉਂਕਿ ਉਹ ਮਨ ਨੂੰ ਸਾਧ ਲੇਗਾ। ਹੋਰ ਪੈਨਣ ਖੁਸ਼ੀ ਖਵਾਰ, ਕਿ ਫਿਰ ਹੁੰਦਾ ਕੀ ਹੈ, ਜਿੱਤ ਪੈਦਾ ਤਨ ਪੀੜੀਐ ਮਨ ਮਹਿ ਚਲੈ ਵਿਕਾਰ। ਤੇ ਜਿਹੜਾ ਇੱਕ ਮੁਰਦਾ ਹੁੰਦਾ ਉਹਨੂੰ ਪਹਿਨਣ ਨਾਲ ਤੇ ਕੁਝ ਨਹੀਂ ਹੁੰਦਾ ਨਾ, ਕੁਝ ਨਹੀਂ ਹੁੰਦਾ। ਗੁਰੂ ਸਾਹਿਬ ਕਹਿੰਦੇ ਭਗਤ ਜਿਹੜਾ ਹੁੰਦਾ ਉਹਨੂੰ ਪਹਿਨਣ ਨਾਲ ਕੋਈ ਫਰਕ ਨਹੀਂ ਹੁੰਦਾ। ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ, ਕੂੜੇ ਪਾਖਰ ਸੋਇਨੇ ਸਾਖਤ ਬੂਝਣ ਤੇਰੀ ਵਾਟ, ਤਰਕਸ ਤੀਰ ਕਮਾਣ ਸਾਂਗ ਤੇਗ ਬੰਦ ਗੁਣ ਧਾਤ, ਵਾਜਾ ਨੇਜਾ ਪਤ ਸਿਉ ਪ੍ਰਗਟ ਕਰਮ ਤੇਰਾ ਮੇਰੀ ਜਾਤ। ਘੋੜੇ ਪਾਖਰ, ਪਾਖਰ ਕਹਿੰਦੇ ਕਾਠੀ ਨੂੰ, ਸੋਇਨੇ ਸਾਖਤ ਕਹਿੰਦੇ ਲਗਾਮ ਨੂੰ। ਇਹ ਵੀ ਹੋ ਜਾਏ ਭਾਵੇਂ ਘੋੜੀ ਅਰਬੀ ਘੋੜੀ ਹੋਏ, ਅੱਜ ਦੀ ਲਗਜ਼ਰੀਅਸ ਕਾਰ ਜਿਹਨੂੰ ਕਹੀਏ, ਪਰ ਗੁਰੂ ਸਾਹਿਬ ਕਹਿੰਦੇ ਆਈਦਰ ਯੂ ਆਰ ਟਰੈਵਲਿੰਗ ਔਨ ਆ ਲਗਜ਼ਰੀਅਸ ਕਾਰ ਔਰ ਆਈਦਰ ਯੂ ਆਰ ਟਰੈਵਲਿੰਗ ਬਾਏ ਆ ਆਰਡੀਨਰੀ ਕਾਰ। ਸੜਕ ਇੱਕੋ ਹੈ, ਰਸਤਾ ਇੱਕੋ ਹੈ, ਮਾਰਗ ਇੱਕੋ ਹੈ। ਆਈਦਰ ਯੂ ਆਰ ਟਰੈਵਲਿੰਗ ਇਨ ਅ ਬਿਜ਼ਨਸ ਕਲਾਸ ਔਰ ਇਨ ਅ ਇਕੋਨਮੀ ਕਲਾਸ, ਦ ਡੈਸਟੀਨੇਸ਼ਨ ਵਿਲ ਬੀ ਦ ਸੇਮ। ਗੁਰੂ ਸਾਹਿਬ ਕਹਿੰਦੇ ਇੱਥੇ ਮਨ ਦੀ ਅਵਸਥਾ ਹੁੰਦੀ ਹੈ ਭਗਤ ਦੀ, ਉਹ ਇੰਨਾ ਨਿਰਲੇਪ ਹੋ ਜਾਂਦਾ ਇਹਨਾਂ ਚੀਜ਼ਾਂ ਤੋਂ। ਗੁਰੂ ਨਾਨਕ ਸਾਹਿਬ ਕਹਿੰਦੇ ਘੋੜੇ ਪਾਖਰ ਸੋਇਨਾ ਸਾਖਤ ਬੂਝਣ ਤੇਰੀ ਵਾਟ, ਮੇਰੇ ਵਾਸਤੇ ਲਗਜ਼ਰੀਅਸ ਘੋੜੀ ਦੀ ਸਵਾਰੀ ਗੁਰੂ ਨਾਨਕ ਸਾਹਿਬ ਕਹਿੰਦੇ ਧਰਮ ਦੇ ਮਾਰਗ ਉੱਤੇ ਤੁਰਨ ਵਾਲੀ ਹੈ, ਹੋਰ ਕੁਛ ਨਹੀਂ ਹੈ। ਹੋਰ ਮਾਰਗ ਤੇ ਜਾਣਾ ਤੇ ਇਹ ਤੇ ਖੁਸ਼ੀ ਖੁਆਰ ਹੈ। ਗੁਰੂ ਸਾਹਿਬ ਕਹਿੰਦੇ ਤਸਕਰ ਤੀਰ ਕਮਾਣ ਸਾਂਗ ਤੇਗ ਬਨ ਗੁਣ ਧਾਤ, ਇਹ ਸਾਰੇ ਸਿੰਬਲਸ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਥਾਊਜ਼ੈਂਡ ਐਂਡ ਥਾਊਜ਼ੈਂਡਸ ਆਫ ਸਿੰਬਲਸ ਨੇ, ਮੈਟਾਫੋਰਸ ਨੇ। ਸਿੰਬਲ ਸਿਰਫ ਗ੍ਰੀਕ ਫਿਲਾਸਫੀ ਖੋਲਦੀ ਹੈ, ਗ੍ਰੀਕ ਥਿਓਲੋਜੀ ਤੋਂ ਬਾਅਦ ਕਿਸੇ ਨੇ, ਇਹ ਸਾਡੀ ਬਦਕਿਸਮਤੀ ਰਹੀ, ਸਿੰਬਲਸ ਤੇ ਕੰਮ ਨਹੀਂ ਕੀਤਾ। ਆਈਦਰ ਇਫ ਵੀ ਟਾਕ ਅਬਾਊਟ ਦ ਸਿੰਬਲਸ ਆਫ ਗੁਰੂ ਗ੍ਰੰਥ ਸਾਹਿਬ, ਥਾਊਜ਼ੈਂਡਸ ਐਂਡ ਥਾਊਜ਼ੈਂਡ ਕਾਊਂਟਲੈਸ ਸਿੰਬਲਸ, ਔਰ ਹਰ ਇੱਕ ਸਿੰਬਲ ਦੇ ਵਿੱਚ ਜੁਗਤ ਲੁਕੀ ਹੋਈ ਹੈ। ਜੁਗਤ ਸਤਿਗੁਰ ਮੇਰ ਕਰੇ, ਇਹ ਸਤਿਗੁਰ ਨੇ ਬਖਸ਼ਿਸ਼ ਕੀਤੀ ਕਿ ਜਿਹੜਾ ਪਹਿਲੀ ਵਾਰੀ ਇਹ ਕੰਮ ਹੋਇਆ, ਸਤਿਗੁਰ ਨੇ ਕਿਰਪਾ ਕਰਕੇ ਥੀਸਿਸ ਦਾ ਕੰਮ ਕਰਾਇਆ, ਉਹਦੇ ਵਿੱਚ ਜਿਹੜੀ ਸਿੰਬਲੋਜੀ ਹੈ ਉਹ ਆਪ ਸੰਗਤਾਂ ਦੇ ਸਨਮੁਖ ਰੱਖਾਂਗੇ। ਕਦੀ ਗ੍ਰੀਕ ਫਿਲੋਸਫੀ ਤੋਂ ਚੱਲ ਕੇ ਅੱਜ ਤੱਕ ਦੀ ਸਿੰਬਲੋਜੀ ਗੁਰੂ ਗ੍ਰੰਥ ਸਾਹਿਬ ਜੀ ਦੀ, ਇੱਕ ਇੱਕ ਸਿੰਬਲ ਬਾਰੇ ਗੱਲ ਕਰਾਂਗੇ। ਗੁਰੂ ਸਾਹਿਬ ਕਹਿੰਦੇ ਤਸਕਰ ਤੀਰ ਕਮਾਣ ਸਾਂਗ, ਤੀਰਾਂ ਦਾ ਭੱਤਾ ਉਹਨੂੰ ਤਸਕਰ ਕਹਿੰਦੇ ਹੈ, ਸਾਂਗ ਕਹਿੰਦੇ ਹੈ ਬਰਛੀ ਨੂੰ, ਤੇਗ ਬਨ ਗੁਣ ਧਾਤ, ਤੇਗ ਦੀ ਮਿਆਨ ਤੇ ਤੇਗ ਗੁਣ। ਗੁਰੂ ਸਾਹਿਬ ਕਹਿੰਦੇ ਇਹ ਜਿਹੜੇ ਤੇਰੇ ਸ਼ਸਤਰ ਹੁੰਦੇ ਆ ਨਾ, ਇਹ ਬਾਹਰੋਂ ਪਾਣੇ ਜਿਹੜੇ ਵੱਡੇ ਵੱਡੇ ਪਾਉਂਦੇ ਆ, ਕਹਿੰਦੇ ਸ਼ਸਤਰ ਕਦੀ ਕਿਸੇ ਨੂੰ ਜਾਬਾਜ਼ ਨਹੀਂ ਬਣਾਉਂਦੇ, ਹਮੇਸ਼ਾ ਜਜ਼ਬਾ ਜਾਬਾਜ਼ ਬਣਾਉਂਦਾ ਉਹਨੂੰ, ਜਜ਼ਬਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਜ਼ਬਾ ਦਿੱਤਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਤਸਕਰ ਤੀਰ ਕਮਾਣ ਸਾਂਗ ਤੇਗ ਬੰਦ ਗੁਣ ਧਾਤ, ਗੁਰੂ ਦਾ ਬਖਸ਼ਿਆ ਹੋਇਆ ਗੁਣ ਤੇਰੇ ਅੰਦਰ ਸ਼ਸਤਰ ਹੋਣ, ਜਿਹੜੇ ਮਨ ਦੇ ਵਿਕਾਰਾਂ ਦੇ ਨਾਲ ਲੜਨਗੇ। ਇਹ ਮੌਖਮ ਫੌਜ ਹਟੱਲੀ ਹੈ, ਮਨ ਦੇ ਇੰਨੇ ਵਿਸ਼ੈਲੇ ਵਿਕਾਰ ਨੇ ਇੱਕ ਖਿੰਨ ਬੈਠਣ ਨਹੀਂ ਦੇਣਗੇ। ਗੁਰੂ ਦੇ ਗੁਣਾਂ ਨਾਲ ਚਿੰਤਨ ਕਰਨਾ ਇਹ ਮਨ ਦੇ ਸ਼ਸਤਰ ਨੇ। ਵਾਜਾ ਨੇਜਾ ਪਤ ਸਿਉ ਪ੍ਰਗਟ ਕਰਮ ਤੇਰਾ ਮੇਰੀ ਜ਼ਾਤ। ਗੁਰੂ ਸਾਹਿਬ ਕਹਿੰਦੇ ਵਾਜਾ ਤੇ ਨੇਜਾ ਇਹ ਵੱਡੇ ਰਾਜਿਆਂ ਲਈ ਵਜਾਈ ਜਾਂਦੇ ਨੇ, ਪਤ ਸਿਉ ਉਹਦੀ ਪੈਜ ਉਹਦੀ ਇੱਜ਼ਤ ਲਈ। ਗੁਰੂ ਸਾਹਿਬ ਕਹਿੰਦੇ ਜਿਹੜੀ ਪਤ ਹੈ ਨਾ, ਇਹ ਵਾਜਾ ਤੇ ਨੇਜਾ ਇਹ ਗੁਰੂ ਦੀ ਬਖਸ਼ੀ ਹੋਈ ਕਰਮ ਵਾਲੀ ਬਿਰਤੀ ਹੈ ਤੇਰੇ ਲਈ, ਇਹ ਹਮੇਸ਼ਾ ਵੱਜ ਰਹੇ ਨੇ ਜਿੱਥੇ ਤੂੰ ਤੁਰੇਗਾ। ਪ੍ਰਗਟ ਕਰਮ ਤੇਰਾ, ਕਹਿੰਦੇ ਤੇਰਾ ਕਰਮ ਜਿਹੜਾ ਤੇਰੇ ਤੇ ਬਖਸ਼ਿਸ਼ ਜਿਹੜੀ ਹੈ, ਕਹਿੰਦੇ ਉਹ ਮੇਰੀ ਜ਼ਾਤ ਭਾਵ ਜੋ ਗੁਰੂ ਦੀ ਜ਼ਾਤ ਹੈ, ਭਾਵ ਕਿ ਜੋ ਗੁਰੂ ਦੀ ਉਹ ਉੱਚੀ ਵਾਲੀ ਬਰਕਤ ਹੈ ਗੁਣਾਂ ਵਾਲੀ, ਕਹਿੰਦੀ ਉਹੀ ਹਿਰਦੇ ਵਿੱਚ ਵਸ ਜਾਏਗੀ ਜੀ। ਬਾਬਾ ਹੋਰ ਚੜਨਾ ਖੁਸ਼ੀ ਖੁਆਰ, ਜਿਤ ਚੜ੍ਹੈ ਤਨ ਪੀੜੀਐ ਮਨ ਮਹਿ ਚਲੈ ਵਿਕਾਰ। ਇਹੀ ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਿ ਫਰਕ ਜਿਹੜਾ ਹੈ ਉਹ ਮਨ ਦਾ ਹੈ। ਭਾਵੇਂ ਤੁਸੀਂ ਅਰਬੀ ਘੋੜੀ ਤੇ ਚੜੋ ਤੇ ਭਾਵੇਂ ਤੁਸੀਂ ਆਮ ਸਵਾਰੀ ਤੇ ਚੜੋ, ਹੋਰ ਜੇ ਲਗਜ਼ਰੀਅਸ ਚੀਜ਼ ਦੇ ਉੱਤੇ ਚੜ੍ਹ ਕੇ ਵੀ ਹਜੇ ਮਨ 'ਚ ਸੰਤੋਖ ਨਹੀਂ ਆਇਆ ਤਾਂ ਵੀ ਖੁਸ਼ੀ ਖਵਾਰ ਹੈ, ਤਾਂ ਵੀ ਦੂਜਿਆਂ ਨੂੰ ਆਪਣੇ ਤੋਂ ਵੱਧ ਨੂੰ ਵੇਖਣਾ, ਗੁਰੂ ਸਾਹਿਬ ਕਹਿੰਦੇ ਇਹ ਖੁਸ਼ੀ ਖਵਾਰ ਹੈ। ਜਿੱਤ ਚੜ੍ਹਿਆ, ਘੋੜੀ ਦਾ ਜ਼ਿਕਰ ਕੀਤਾ, ਘੋੜੀ 'ਤੇ ਚੜ੍ਹਿਆ ਜਾਂਦਾ, ਘੋੜੇ 'ਤੇ ਚੜ੍ਹਿਆ ਜਾਂਦਾ, ਤਨ ਪੀੜੀ ਹੈ
तन दे विच पीड़ा रहेगी ते मन दे विच विकार रहेंगे कि हजे भी मन रजिया नहीं, ए रहाओ दी तुक है जी। कार मंदर खुशी नाम की नदर तेरी परवार, हुक्म सोई तुद भाव सी होर आखण बहुत अपार। नानक सच्चा पातशाह पूछ ना करे बीचार। गुरु नानक साहब कहिंदे लोकी घर बनाउंदे आ आराम करन वास्ते, विश्राम करन वास्ते। कहिंदे घर मंदर खुशी नाम की, नाम मेरे लई घर दी खुशी वर्गा, जिस तरह घर दी प्राप्ति हो गई, हिरदे विच नाम प्राप्त हो गया। नदर तेरी परिवार, ते मेरा परिवार तेरी नदर है, तेरी बख्शिश है। हुक्म सोई तुद भावसी होर आखण बहुत अपार। हुक्म नू जो तू मैनू देता मैं ओनू मान ला। कहिंदे बाकी होर कुछ कहना ये ते बाहर दियां गल्लां ने, कहण वाला बंदा बहुत कुछ कही जांदा है, पर हुंदा ओ है जो हुक्म च है। नानक सच्चा पातशाह पूछ ना करै विचार। ओ विचार नहीं करदा किसी दी, किसी तो पुछ के नहीं करदा भाई ये करिए, तू चाहुंदा के ना करिए। जो सच्चे पातशाह ने करना है ओही करना है। गुरु साहब अगे कहंदे होएगा की जी सरवण करो। बाबा होर सौना खुशी खुआर, जित सुतै तन पीड़िया मन मह चल है विकार रहाओ। गुरु साहब कहंदे होर सोना, भाव माया दी नींदर दे विच सुते रहना, जिन्हू कहंदे मन सोया माया बिस्माद, ए खुशी खुआर है। जित सुतै तन पीड़ी है मन मह चले विकार। मन कदी भी उस प्रभु नू चेते नहीं कर सकता, मन हमेशा माया दी नींद दे विच सुत्ता होया विकारां दे विच ही ग्रसिया रहिंदा है जी। श्री राग महला पहला, कुंगू की काया रतना की ललता, अगर वास तन सास, अठ सठ तीरथ का मुख टिक्का, तित काट मत विगास। ओत मत्ती सालाहना सच नाम गुणतास। गुरु साहब कहंदे कि ए हाड नास माड़ी नाड़ी को पिंजर, कि ए हाड है मास है नाड़ी ते पिंजर दा ए समूह है शरीर। कहंदे है गंदगी, पर कहंदे ए खुशबू किवें बन जाएगी, ए प्रवान किवें हो जाएगा शरीर भी। गुरु साहब कहंदे ए शरीर भी प्रवान होएगा। मैं दसदा कि ए शरीर भी कंचन वर्गा केसर वर्गा हो जाएगा। कंगू की काया, कंगू कहंदे केसर नू, कुंगू जिहड़ा लफ्ज है, केसर दी लाली वर्गा पवित्र, ए काया ओदे वर्गी हो जाएगी। रत्ना की ललिता, ललिता कहंदे जुबान, जीव नू ललिता क्या है। कहंदे ते रतन एदे विच जड़ जाणगे जली जीव दे विच, भाव की मोती करणगे। अगर वास तन सास, जिहड़ी ए ब्रीथिंग है इनहेलिंग एक्सहेलिंग, कहंदे ए अगर वास ईगलवुड जिन्हों आपां कहिंदे आ, एक बेशकीमती खुशबू है। कहिंदे स्वासां तों खुशबू भी आण लग जाएगी। किवें? गुरु साहब कहिंदे बाबा वाहिगुरु, गुरु साहब ये कहिंदे किवें होएगा? कहिंदे 68 तीरथ मुख टिक्का, कहिंदे जेड़ा तेरा मुख है वह इन्ना उज्जल होएगा जिदे ते 68 तीरथां दे स्नान दा फल मिलदा है। कहिंदे तेरे मुख ते ओह जा उज्जल होएगा। कहिंदे घट मत विगास, कहिंदे जेड़ा अंदर घट होएगा ना तित घट मत विगास, कहिंदे जिदे अंदर ओ प्रभु दी मत दा विगास हो रहा है, ओत मती सालाहना सच नाम गुणतास। जिदे अंदर नाम दी सालाना है ते नाम दे गुणतास दी चर्चा है मन दे अंदर, गुरु साहब कहिंदे ए शरीर भी केसर वर्गा है, जेबा भी रसना वर्गी है, स्वास दे विच परफ्यूम्स दी खुशबू है, ते ए सारा चेहरा 68 तीर्थां दे शनाना दे तुल है। गुरु साहब कहंदे पर ए तां है जे मन दे विच नाम दी गुणतास है जी। बाबा होर मत होर होर, जे सौ वेर कमाई है कूड़ा कूड़ा जोर रहाओ। गुरु नानक साहब कहंदे बाबा होर मत होर होर, कहंदे होर ते बहुत कुछ है, बंदा कदी भी रजदा नहीं है, होर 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 चलदा रहिंदा है, पर जे सौ वेर कमाई है, जे सौ वेरी सैकड़े वारी भी इस माया नू कट्ठा करन दा जतन कर लिए, जिन्ना मर्जी जतन कर लिए,
ਬੰਦਾ ਕਦੀ ਨਹੀਂ ਰਜਦਾ, ਹਮੇਸ਼ਾ ਹੋਰ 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 ਵੱਲ ਤੁਰਿਆ ਰਹਿੰਦਾ। ਜੇ ਸੋ ਵੇਰ ਕਮਾਈਆ, ਕਹਿੰਦੇ ਅੰਤ ਦੇ ਵਿੱਚ ਕੂੜਾ ਕੂੜਾ ਜ਼ੋਰ, ਇਹ ਸਾਰੀ ਮੁਸ਼ਕਤ ਅੰਤ ਦੇ ਵਿੱਚ ਕੂੜੀ ਕਹਾਏਗੀ, ਕਿਉਂਕਿ ਮਾਇਆ ਕਦੀ ਵੀ ਨਾਲ ਨਹੀਂ ਚੱਲਦੀ, ਇਹ ਰਹਾ ਉਹਦੀਆਂ ਤੁੱਕਾਂ ਨੇ। ਪੂਜ ਲੱਗੈ ਪੀਰ ਆਖੀਐ ਸਭ ਮਿਲੈ ਸੰਸਾਰ, ਨਾਉ ਸਦਾਏ ਆਪਣਾ ਹੋਵੇ ਸਿੱਧ ਸ਼ੁਮਾਰ, ਜਾ ਪਤ ਲੇਖੈ ਨਾ ਪਵੈ ਸਭਾ ਪੂਜ ਖੁਆਰ। ਕਹਿੰਦੇ ਲੋਕੀ ਬੰਦੇ ਦੀ ਪੂਜਾ ਕਰਨ ਲੱਗ ਜਾਏ, ਪੂਜ ਲੱਗੈ ਪੀਰ ਆਖੀਐ, ਪੀਰ ਵੀ ਸਦਾਉਣ ਲੱਗ ਜਾਏ, ਭਾਈ ਤੂੰ ਬਹੁਤ ਬੰਦਗੀ ਕਰ ਲਈ, ਇਹ ਹੁੰਦਾ ਹੈ। ਗੁਰੂ ਸਾਹਿਬ ਕਹਿੰਦੇ ਭੇਖ ਅੱਗੇ ਆ ਜਾਂਦਾ, ਲੋਕੀ ਭੇਖ ਨੂੰ ਪੂਜਣ ਲੱਗ ਜਾਂਦੇ ਹੈ, ਔਰ ਭੇਖ ਹੀ ਆਖਰ ਉਸ ਧਰਮ ਦੇ ਮਾਰਗ ਤੇ ਰੁਕਾਵਟ ਬਣ ਜਾਂਦਾ। ਗੁਰੂ ਸਾਹਿਬ ਕਹਿੰਦੇ ਇੱਥੇ ਨਾ ਰੁਕਿਓ, ਕਦੀ ਕਿੱਥੇ ਭੇਖ ਨਾ ਬਣ ਜੇ, ਲੋਕੀ ਤੁਹਾਡੀ ਪੂਜਾ ਕਰਨ ਲੱਗ ਜਾਣ, ਭੇਖ ਕਰਕੇ ਤੁਹਾਨੂੰ ਪੀਰ ਆਖੀ ਹੈ, ਸਭ ਮਿਲੇ ਸੰਸਾਰ, ਚਰਨਾਂ ਚ ਮੱਥੇ ਟੇਕਣ ਲੱਗ ਜਾਣ, ਪੈਸੇ ਵੀ ਦੇਣ ਲੱਗ ਜਾਣ, ਦੁਨੀਆਂ ਦੀ ਸਾਰੀ ਚੀਜ਼ਾਂ ਦੇ ਦੇਣ, ਨਾ ਉਹ ਸਦਾਏ ਆਪਣਾ ਹੋਵੇ ਸਿੱਧ ਸ਼ੁਮਾਰ, ਨਾ ਉਹ ਇੰਨਾ ਹੋ ਜਾਏ ਸਾਰੇ ਸੰਸਾਰ ਚ ਲੋਕੀ ਸਿੱਧ ਵਾਲੀ ਤੁਹਾਡੇ ਵਿੱਚੋਂ ਉਹ ਕਰਾਮਾਤਾਂ ਵੇਖਣ। ਤੇ ਗੁਰੂ ਸਾਹਿਬ ਕਹਿੰਦੇ ਜਾਂ ਪਤ ਲੇਖੈ ਨਾ ਪਵੈ ਸਭਾ ਪੂਜ ਖੁਆਰ। ਕਹਿੰਦੇ ਸਭ ਖੁਆਰ ਹੈ, ਭੇਖ ਵੀ ਖੁਆਰ ਹੈ, ਕਰਾਮਾਤਾਂ ਵੀ ਖੁਆਰ ਹੈ, ਦੁਨੀਆਂ ਦਾ ਧਨ ਤੇ ਇਹ ਲੋਕਾਂ ਨੂੰ ਖੇਤਾ ਧੋਖਾ ਹੋਏਗਾ, ਪਰ ਅਸਲੀ ਤੇ ਪਤ ਉਸ ਪ੍ਰਭੂ ਦੇ ਦਰਬਾਰ ਦੀ ਕਸਵੱਟੀ ਤੇ ਲੱਗੀ ਜਾਣੀ ਹੈ ਜੀ। ਜਿਨ ਕਉ ਸਤਿਗੁਰ ਥਾਪਿਆ ਤਿਨ ਮੇਟ ਨਾ ਸਕੈ ਕੋਏ, ਉਹਨਾਂ ਅੰਦਰ ਨਾਮ ਨਿਧਾਨ ਹੈ ਨਾਮੋ ਪ੍ਰਗਟ ਹੋਏ, ਨਾਉ ਪੂਜੀਐ ਨਾਉ ਮੰਨੀਐ ਅਖੰਡ ਸਦਾ ਸੱਚ ਸੋਏ। ਗੁਰੂ ਸਾਹਿਬ ਕਹਿੰਦੇ ਜਿਹੜੇ ਬੰਦਗੀ ਵਾਲੇ ਪੁਰਸ਼ ਹੁੰਦੇ ਨੇ ਨਾ, ਉਹਨਾਂ ਦੀ ਖੇਡ ਹੀ ਵੱਖਰੀ ਹੁੰਦੀ ਹੈ। ਜਿਨ ਕਉ ਸਤਿਗੁਰ ਥਾਪਿਆ, ਜਿਹਨੂੰ ਗੁਰੂ ਨੇ ਆਪ ਥਾਪੜਾ ਦਿੱਤਾ, ਤਿੰਨ ਮੇਟ ਨਾ ਸਕੈ ਕੋਈ, ਉਹਨਾਂ ਨੂੰ ਕੋਈ ਮਿੰਟਾ ਨਹੀਂ ਸਕਦਾ ਇਸ ਧਰਤੀ ਤੇ, ਉਹਨਾਂ ਦਾ ਨਾਉ ਜੁਗੋ ਜੁਗ ਅਟਲ ਹੈ, ਕਿਉਂਕਿ ਗੁਰੂ ਦਾ ਥਾਪੜਾ ਸਤਿਗੁਰ ਦਾ ਥਾਪੜਾ ਉਹਨਾਂ ਦੇ ਕੋਲ ਹੈ। ਜਿਵੇਂ ਗੁਰੂ ਜੁਗੋ ਜੁਗ ਅਟਲ ਹੈ, ਉਸ ਗੁਰੂ ਦੇ ਥਾਪੜੇ ਦੇ ਨਾਲ ਗੁਰੂ ਕਾ ਸਿੱਖ ਵੀ ਜੁਗੋ ਜੁਗ ਅਟਲ ਹੈ, ਉਹਨਾਂ ਅੰਦਰ ਨਾਮ ਨਿਧਾਨ ਹੈ। ਨਿਧਾਨ ਕਹਿੰਦੇ ਖਜ਼ਾਨੇ, ਖਤਮ ਨਹੀਂ ਹੋਣ ਵਾਲਾ, ਉਠਤ ਬੈਠਤ ਸੋਵਤ ਨਾਮ ਹੈ, ਤੇ ਨਾਮੋ ਪ੍ਰਗਟ ਹੋਏ, ਉਹ ਨਾਮ ਤੋਂ ਹੀ ਪ੍ਰਗਟ ਨੇ ਇਸ ਸੰਸਾਰ ਦੇ ਵਿੱਚ, ਨਾਉ ਪੂਜਿਐ ਨਾਉ ਮੰਨਿਐ ਅਖੰਡ ਸਦਾ ਸੱਚ ਸੋਏ। ਇਸ ਤੋਂ ਪਹਿਲੀ ਅਵਸਥਾ ਸੀ ਭੇਖ ਨੂੰ ਪੂਜਣ ਵਾਲੀ, ਭੇਖ ਨੂੰ ਮੰਨਣ ਵਾਲੀ, ਤੇ ਗੁਰੂ ਸਾਹਿਬ ਕਹਿੰਦੇ ਹੁਣ ਜਿਹੜਾ ਇਸ ਧਰਤੀ ਤੇ ਥਾਪੜਾ ਲੈ ਕੇ ਆਉਂਦਾ, ਕਹਿੰਦੇ ਉਹ ਨਾਮ ਕਰਕੇ ਪੂਜਿਆ ਜਾਂਦਾ, ਨਾਉ ਕਰਕੇ ਹੀ ਮੰਨਿਆ ਜਾਂਦਾ, ਤੇ ਉਸ ਅਖੰਡ ਪ੍ਰਭੂ ਦੀ ਬਖਸ਼ਿਸ਼ ਦੇ ਨਾਲ ਸਦਾ ਹੀ ਇਸ ਧਰਤੀ ਤੇ ਸੱਚਾ ਰਹਿੰਦਾ ਹੈ ਜੀ। ਖੇਹੂ ਖੇਰ ਲਾਈਐ ਤਾਂ ਜੀਓ ਕਿਹਾ ਹੋਏ, ਜਲੀਆਂ ਸਭ ਸਿਆਣਪਾਂ ਉੱਠੀ ਚੱਲਿਆ ਰੋਏ, ਨਾਨਕ ਨਾਮ ਵਿਸਾਰਿਐ ਦਰ ਗਿਆ ਕਿਆ ਹੋਏ। ਖੇਹੂ ਖੇ ਰਲਾਈਐ ਤਾਂ ਜੀਓ ਕਿਹਾ ਹੋਏ। ਗੁਰੂ ਸਾਹਿਬ ਕਹਿੰਦੇ ਖੇ ਖੇ ਦੇ ਵਿੱਚ ਰਲ ਜਾਣੀ ਹੈ, ਮਿੱਟੀ ਹੈ ਸਰੀਰ, ਪੰਜ ਤੱਤ ਫਾਈਵ ਐਲੀਮੈਂਟਸ ਪੰਜਾਂ ਦੇ ਵਿੱਚ ਸਮਾ ਜਾਏਗਾ। ਗੁਰੂ ਸਾਹਿਬ ਕਹਿੰਦੇ ਪਿੱਛੋਂ ਕੀ ਰਹਿ ਜਾਏਗਾ, ਕਿਆ ਹੋਏ, ਕਿਹਨੂੰ ਕੀ ਪਤਾ ਆਤਮਾ ਦੇ ਨਾਲ ਕੀ ਹੋਣਾ, ਇਹ ਤੇ ਕੁਝ ਨਹੀਂ ਪਤਾ। ਇਸ ਧਰਤੀ ਤੇ ਭਾਵੇਂ ਪੂਜਣ ਲੱਗ ਜਾਣ ਲੋਕ, ਪਰ ਅਸਲ ਨਿਬੇੜਾ ਨਾਮ ਦਾ ਜਿਹੜਾ ਹੈ ਨਾ, ਉਹ ਗੁਰੂ ਦੇ ਦਰਬਾਰ ਦੇ ਵਿੱਚ ਗੁਰੂ ਦੇ ਸਨਮੁਖ ਹੋਣਾ। ਗੁਰੂ ਸਾਹਿਬ ਕਹਿੰਦੇ ਖੇ ਹੂੰ ਖੇ ਰਲਾਈਐ ਤਾਂ ਜੀਓ ਕਿਹਾ ਹੋਏ। ਆਤਮਾ ਦੇ ਨਾਲ ਕੀ ਹੋਣਾ ਕੌਣ ਜਾਣਦਾ, ਪਰ ਜਲੀਆਂ ਸਭ ਸਿਆਣਪਾਂ ਉੱਠੀ ਚੱਲਿਆ ਰੋਏ। ਜਿਹੜਾ ਬੰਦਾ ਆਪਣੇ ਆਪ ਨੂੰ ਬਹੁਤ ਸਿਆਣਪ ਕਹਿੰਦਾ ਸੀ ਨਾ, ਬਹੁਤ ਸਿਆਣਾ ਕਹਿੰਦਾ ਸੀ, ਕਹਿੰਦੇ ਮੇਥੋਂ ਤੇ ਕੋਈ ਨਹੀਂ ਹੈ, ਗੁਰੂ ਸਾਹਿਬ ਕਹਿੰਦੇ ਮਣੀਆਂ ਦੇ ਵਿੱਚ ਉਹ ਸੜ ਜਾਂਦੀ ਹੈ, ਸਵਿਆਂ ਦੇ ਵਿੱਚ ਉਹ ਨਾਲ ਹੀ ਸੜ ਜਾਂਦੀ ਹੈ, ਇੱਕ ਵੀ ਸਿਆਣਪ ਅੱਗੇ ਨਹੀਂ ਜਾਂਦੀ। ਕਹਿੰਦੇ ਉੱਠੀ ਚੱਲਿਆ ਰੋਏ, ਪਰ ਆਤਮਾ ਜਿਹੜੀ ਨਾਮ ਨਹੀਂ ਧਿਆਉਂਦੀ, ਇੱਥੋਂ ਰੋਂਦੀ ਕੁਰਲਾਉਂਦੀ ਜਾਂਦੀ ਹੈ, ਚਿੰਗਿਆੜੇ ਮਾਰਦੀ ਜਾਂਦੀ ਹੈ, ਨਾਨਕ ਨਾਮ ਵਿਸਾਰਿਆ, ਉਚਾਰਨ ਵਿਸਾਰਿਆ, ਡਰ ਗਿਆ ਕਿਆ ਹੋਏ। ਨਾਮ ਨੂੰ ਵਿਸਾਰ ਕੇ ਉਸ ਦਰ ਤੇ ਜਾਣ ਦਾ ਫਿਰ ਕਿਆ ਫਾਇਦਾ, ਕੀ ਹੋਣਾ, ਉਹ ਤੇ ਗੁਰੂ ਜਾਣਦਾ। ਫਿਰ ਕਹਿੰਦੇ ਉਹ ਤੇ ਫਿਰ ਚੰਗਾ ਕੁਛ ਨਹੀਂ ਵਾਪਰਨਾ, ਇੱਥੇ ਜਿੰਨੇ ਨਾਮ ਵਿਸਾਰਤਾ
उन्हें अगे जाके रोना ही है जी। अज दा समा समाप्त है जी। कोशिश कीती सी कल तो सतगुर बख्शिश करे आपां थोड़ी कोशिश करांगे विस्तार, अज दा शब्द थोड़ा विस्तार मंगदा सी क्योंकि ये गल्लां हुण दोबारा नहीं होणगियां जिहड़ियां एक एक बार हो गईयां। और आप संगतां सारे ही बहुत जिग्यासु ते सियाणे सियाणे हो, ये गल्लां नूं समझ जांदे हो एक बार नूं। सतगुर बख्शिश करे कल तो आपां एक सुचेतता दे विच, एक लड़ी दे विच, ये जिहड़ा गुरु की बख्शिश दे नाल आपां ये तोरिया कारज, उस कारज दे उत्ते आपां अपने आप नूं परपक करांगे। धन्नवाद आप सारयां दे माण प्यार दा। विचार करदियां बेअंत प्रकार दियां भुल्लां गलतियां हो गईयां होणगियां। ये अज दे शब्द जिहड़े ने ओह इतिहासक सारी वनगी दे नाल रलदे ने, इन्हां नूं भी चेते रखियो। धन्नवाद सारयां दा आप सारी प्यार दे विच जुड़ के, ते जिहड़े जनहित मीडिया राहीं फेसबुक यूट्यूब राहीं इस गल नूं सुन रहे ने, मैं आप सारयां नूं हथ जोड़ के बेनती करदा कि आप घरे बैठ के तो सुनदे हो, पर मैं सच्ची दिलों आप नूं आप जी दे चरणां च अरजोई करदा, जिन्हें घर च बैठे हो जिथे भी हो, अगर तुसी वैस्ट जोन दिल्ली च रहिंदे हो तो एक वारी तुसी इस दरबार च आके गुरु के सन्मुख ये विचारां सरवण करो। सच्ची मुची जिहड़ियां संगतां ये आनंद माण रहियां ने, आप भी इस सतगुरु जी दे नाम दे सरोवर दे विच्चों स्वांती बूंद दा लाहा लै सकदे हो जी। सतगुरु मेहर करन। धन्नवाद सारयां दे माण प्यार दा। गुरु बख्शी फतेह सांझी करो जी। आखो जी वाहिगुरु जी का खालसा वाहिगुरु जी की।